देखते हुए सारे दर्शकों मेरे वालों प्यार भरी सत श्री अकाल। स्वागत प्रोग्राम अज का मुद्दा दे विच, मैं तुहाडी होस्ट आशमिता। सारियां नूं इस प्रोग्राम दे विच एक बारी फिर स्वागत करते हैं। अज मैं तुहाडे नाल बहुत ही इंपॉर्टेंट गंभीर टॉपिक लैके आई हाँ। इट्स नॉट अ हैप्पी डिस्कशन टुडे, बट ये बहुत ही इंपॉर्टेंट है, इहदे बारे तुहानूं जानकारी होनी। सो इहदी डिस्कशन भी करांगे, एक्सपर्ट भी साडे नाल जुड़े हन। बट फर्स्ट तुसी जरूर हैडलाइन सुनी होनी है पिछले कुछ दिनों दे विच, ते खास करके अज दी सब तो वड्डी हैडलाइन, खास करके इवन इन द न्यूयॉर्क टाइम्स द मेन हैडलाइन टुडे वाज इजरायली एंड पैलेस्टाइन वायलेंस एस्केलेट्स टू मेजर क्राइसिस। पिछले 7 सालों दे विच सब तो ज़्यादा वायलेंस इजरायल ते पैलेस्टाइन विच हुन वेखन नूं मिलिया। की इहदा कारण है? ऑफ कोर्स सानू पता है, अगर कोई भी हिस्ट्री दा स्टूडेंट है, इतिहास नूं तुसीं माड़ा मोटा जानदे हो, तुहानूं पता है कि मिडल ईस्ट दे विच इजरायल ते पैलेस्टाइन दी जो कॉन्फ्लिक्ट रही है, ओह इट सीम्स लाइक अ टेल एज ओल्ड एज टाइम, कि किन्नी सदियां पुरानी वो कॉन्फ्लिक्ट चलती आ रही है। अगर तुसीं सिंपल हिस्ट्री पढ़ लो तो एटलीस्ट 100 साल तो पुरानी तो वो कॉन्फ्लिक्ट चलती आ रही है। बट अज दी डेट दे विच ये अहिंसा इन्नी क्यों वध रही है? की इहोजा हो रहा अज कि सानू एक बारी फिर इन्ना वायलेंस, इन्नी डेथ वेखन नूं मिल रही है? सो फार देयर हैव बीन डजन्स किल्ड, दोनों साइड्स दे विच कैजुअलिटीज हुई हैं, बट ऑफकोर्स एक साइड दे विच ज़्यादा कैजुअलिटीज वेखन नूं मिल रही हैं। एंड जो ग्लोबल एक्टर्स हैगे, जो बाकी कंट्रीज हैं, इंटरनेशनल एंटिटीज ते गवर्नमेंट बॉडीज इस चीज़ ते किस तरह रिएक्ट कर रही हैं? सानू ये तो पता है कि इंटरनेशनल मीडिया इस चीज़ नूं किस तरह कवर कर रही है, कि अज दी डेट दे विच जदों सोशल मीडिया ते एक्टिविज़म एक बहुत ही इनक्रीज लैवल ते वेखन नूं मिल रही है, कि पैलेस्टाइन ते ये जो अरब साइड हैगी, इन्हां दी अगवाई लई वख वख एंटिटीज खड़ी हो रही हैं। इनफैक्ट साडी अपनी कम्यूनिटी विच्चों ओही आवाज़ां, जो भावें किसान मोर्चे नूं लैके, भावें हुण इंडिया दे विच किस तरह कोविड दी महामारी फैल रही है, उन चीज़ां दी एडवोकेसी करी सी, ओही आवाज़ां अज पैलेस्टाइन दी भी अगवाई कर रही हैं, उन्हां दी भी एडवोकेसी कर रही हैं, उन्हां लई अवेयरनेस रेज़ कर रही हैं। सो की बदले है, की इस तरह दा बदलाव आया कि अज दी डेट दे विच इह कन्वर्सेशन इस तरह अगे चल रही है? बट मेन टॉपिक तां इही है साडा, जो अज दा मुद्दा हैगा, कि क्यों एक बारी फिर इन्नी ज़्यादा इनक्रीज्ड वायलेंस वेखन नूं मिल रही है, इन्ने ज़्यादा बॉम्बिंग हो रही है, मिलिटरी शूटिंग, इट्स नॉट अ गुड सीन इन एनी केस। इस चीज़ ते सानू अज जानकारी देने लई थोड़ी जी हिस्टोरिकल बैकग्राउंड ते अज दी करंट कॉन्टेक्स्ट प्रोवाइड करन लई साडे गेस्ट साडे नाल जुड़े हैं। मैनू बहुत ही ज़्यादा खुशी हो रही है इस गेस्ट नू अज लैके तुहाडे नाल मिलान दे विच, बिकॉज ये ना कि सिर्फ एक मैं कहांगी एक्सपर्ट हैगे इन मामलों दे विच, भावें ओ मिडल ईस्ट अरब इजरायल कॉन्फ्लिक्ट होए, बट ओ साडे लई साडा परस्पेक्टिव भी रखणगे, कि एक पंजाबी होण दे नाते, एक इंडियन होण दे नाते, सानू इस कॉन्फ्लिक्ट नू किस तरह वेखना चाहिए, साडा की परस्पेक्टिव होना चाहिए। सो विदाउट एनी फर्दर डू, प्लीज जॉइन मी इन वेलकमिंग, जॉइनिंग अस फ्रॉम चंडीगढ़, प्रोफेसर मोहम्मद खालिद। प्रोफेसर खालिद, तुहाडा प्रोग्राम दे विच स्वागत, सत श्री अकाल। Thank you. So good to have you, Professor Khalid. Main viewers nu dassna chahundi haan, tusi political science de workbook history subjects padhande ho at Punjab University Chandigarh. Saadi utthe mulaqat hui si. It was such a pleasure to meet you, and in subjects se saadi galbaat hui si. Tusi mainu us time bhi dassya si ke Israel da kis tarah da influence reha duniya de vich, kis tarah unhone apni jagah banayi hai in the last 50-60 years. To almost be a superpower. But aj di date de vich jis tarah di conflict, jis tarah di violence ho rahi hai, you know, sanu eh kisi superpower to expectation nahi hundi ki tuhadi apni area de vich, tuhadi apni geographic location de vich eh ho ja violence hoye. So professor, you know, सब तो पहले तो आई थिंक इतने थोड़ी जी हिस्टरी दे बारे तो मैं पूछना चाहवागी,
You know, ਇਹ ਜੋ ਏਰੀਆ ਹੈਗਾ ਦਾ ਮਿਡਲ ਈਸਟ ਪੈਲਸਟਾਈਨ ਇਜ਼ਰੀਲ ਦੀ ਜੋ ਸਟੇਟ ਬਣੀ ਹੋਈ ਹੈ ਭਾਵੇਂ ਇਹ ਪਿਛਲੇ 50-60 ਈਅਰਸ ਤੋਂ ਅਫੀਸ਼ੀਅਲ ਤੌਰ ਤੇ ਐਗਜ਼ਿਸਟ ਕਰਦੀ ਹੈ ਇਹ ਜੋ ਦੋ ਸਾਈਡਸ ਹਨ ਇਹਨਾਂ ਦੇ ਵਿੱਚ ਜੋ ਟਕਰਾਵ ਹੈ ਉਹ ਕਿੰਨੇ ਸਾਲਾਂ ਤੋਂ ਪੁਰਾਣਾ ਚੱਲ ਰਿਹਾ ਆਈ ਮੀਨ ਡੈਕੇਡਸ ਓਵਰ 100 ਈਅਰਸ ਰਾਈਟ ਤੁਸੀਂ ਸਾਨੂੰ ਥੋੜਾ ਜਿਹਾ ਬੈਕਗ੍ਰਾਉਂਡ ਦੇ ਸਕਦੇ ਹੋ ਕਿ ਇਹ ਜੋ ਕਨਫਲਿਕਟ ਹੈਗੀ ਹਾਂਜੀ ਇਹ ਕਿਸ ਤਰ੍ਹਾਂ ਕੀ ਕੀ ਬੈਕਗ੍ਰਾਉਂਡ ਹੈਗੀ ਇਹਦੀ ਇਨਫੈਕਟ ਅਸ਼ਮਿਤਾ ਬਾਤ ਗੱਲ ਇਹ ਹੈਗੀ ਹੈ ਕਿ ਇਹ ਇੱਕ ਡਿਸਪਿਊਟ ਹੈ ਕ੍ਰਿਸਚੀਅਨ ਜਿਊਸ ਮੁਸਲਮਾਨਾਂ ਦੇ ਵਿੱਚ ਗੋਇੰਗ ਬੈਕ ਟੂ ਮੋਰ ਦੈਨ 400 ਈਅਰਸ ਵਾਓ ਇਹ 1517 ਤੋਂ ਲੈ ਕੇ ਫਸਟ ਵਰਲਡ ਵਾਰ ਤੱਕ ਆਟੋਮਨ ਐਮਪਾਇਰ ਕੋਲ ਰਿਹਾ ਫਸਟ ਵਰਲਡ ਵਾਰ ਤੋਂ ਬਾਅਦ ਆਟੋਮਨ ਐਮਪਾਇਰ ਟੁੱਟ ਗਈ ਔਰ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਏਰੀਆ ਆ ਗਿਆ ਯਾਨੀ 1917 ਤੋਂ ਬਾਅਦ ਇਹ ਏਰੀਆ ਜਿਹੜਾ ਸੀਗਾ ਅੰਗਰੇਜ਼ਾਂ ਦੇ ਕੰਟਰੋਲ ਦੇ ਵਿੱਚ ਸੀਗਾ ਔਰ ਇਹ ਏਰੀਆ ਜਿਹੜਾ ਹੈਗਾ ਇਹਦੇ ਵਿੱਚ ਅੰਗਰੇਜ਼ਾਂ ਨੇ ਸੋਚਿਆ ਜਿਸ ਵੇਲੇ ਸੈਕਿੰਡ ਵਰਲਡ ਵਾਰ ਦੇ ਵਿੱਚ ਜਿਊਸ ਦੀ ਬਹੁਤ ਜ਼ਿਆਦਾ ਪਰਸੀਕਿਊਸ਼ਨ ਹੋਈ ਹਿਟਲਰ ਦੀਆਂ ਫੋਰਸਿਸ ਨੇ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਊਸ ਵਾਸਤੇ ਇੱਕ ਸੈਪਰੇਟ ਲੈਂਡ ਜਿਹੜੀ ਹੈਗੀ ਆ ਬਣਾ ਦਿੱਤੀ ਜਾਵੇ ਉਹ ਸੈਪਰੇਟ ਲੈਂਡ ਜਿਹੜੀ ਸੀਗੀ ਯੂਕੇ ਨੇ ਕਿਹਾ ਯੂਨਾਈਟਿਡ ਨੇਸ਼ਨਸ ਨੂੰ ਕਿ ਇਹਦਾ ਕੋਈ ਹੱਲ ਲੱਭਿਆ ਜਾਵੇ ਉਹ ਹੱਲ ਇਹ ਸੀਗਾ ਕਿ 1947 ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਹੋਇਆ ਕਿ ਦੋ ਇਹਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਵੇ ਇੱਕ ਅਰਬ ਏਰੀਆ ਇੱਕ ਜਿਊਇਸ਼ ਸਟੇਟ ਔਰ ਇੱਕ ਜਿਹੜਾ ਸੀਗਾ ਇੰਟਰਨੈਸ਼ਨਲਾਈਜ਼ਡ ਯਰੂਸ਼ਲਮ ਜਿਹਦਾ ਕਿ ਬਹੁਤ ਵੱਡਾ ਡਿਸਪਿਊਟ ਇਸ ਵੇਲੇ ਜਿਹੜਾ ਚੱਲ ਰਿਹਾ ਅਰਬਾਂ ਨੇ ਕਿਹਾ ਕਿ ਪੈਲਸਟਾਈਨ ਨੂੰ ਅਸੀਂ ਵੰਡਣ ਨਹੀਂ ਦੇਣ ਜਾਣਾ ਇਹ ਸਾਡਾ ਏਰੀਆ ਹੈਗਾ ਉਹਨਾਂ ਨੇ ਇਸ ਨੂੰ ਰਿਜੈਕਟ ਕਰਤਾ ਲੇਕਿਨ ਜਿਊਜ਼ ਨੇ ਉਹਨੂੰ ਐਕਸੈਪਟ ਕਰ ਲਿਆ ਔਰ ਉੱਥੇ ਪੈਲਸ ਇਜ਼ਰਾਈਲ ਸਟੇਟ ਜਿਹੜਾ ਸੀਗਾ ਉਹ ਬਣਾ ਦਿੱਤਾ ਗਿਆ ਪਹਿਲੀ ਲੜਾਈ ਜਿਹੜੀ ਸੀਗੀ ਅਰਬਾਂ ਅਤੇ ਇਜ਼ਰਾਈਲ ਦੇ ਵਿੱਚ ਉਹ 1948 ਦੇ ਵਿੱਚ ਹੋਈ ਔਰ ਇਸ ਚੀਜ਼ ਨੂੰ ਯਾਦ ਰੱਖਣਾ ਹੈ ਕਿ ਇਜ਼ਰਾਈਲ ਆਪਣੇ ਆਪ ਦੇ ਵਿੱਚ ਸੁਪਰ ਪਾਵਰ ਨਹੀਂ ਹੈ ਬਲਕਿ ਉਹਦੇ ਪਿੱਛੇ 1948 ਤੋਂ ਲੈ ਕੇ ਅੱਜ ਤੱਕ ਜਿਹੜੀ ਬੈਕਿੰਗ ਹੈ ਯੂਕੇ ਦੀ ਰਹੀ ਹੈ ਵੈਸਟ ਦੀ ਰਹੀ ਹੈ ਅਮੈਰੀਕਾ ਦੀ ਰਹੀ ਹੈ ਉਹ ਇਸ ਕਰਕੇ ਵੀ ਹੈ ਕਿਉਂਕਿ ਲੌਬੀ ਜਿਹੜੀ ਹੈਗੀ ਹੈ ਉਹ ਅਮੈਰੀਕਾ ਦੇ ਵਿੱਚ ਵੀ ਬਹੁਤ ਸਟਰੋਂਗ ਹੈ ਕੈਨੇਡਾ ਦੇ ਵਿੱਚ ਯੂਰਪ ਦੇ ਵਿੱਚ ਬਹੁਤ ਸਟਰੋਂਗ ਹੈ ਇਕਨੋਮਿਕਲੀ ਵੀ ਸਟ੍ਰੈਟਜੀਕਲੀ ਵੀ ਇਸ ਕਰਕੇ ਉਹ ਜੋ ਵੀ ਪਾਰਟੀ ਪਾਵਰ ਦੇ ਵਿੱਚ ਆ ਜਾਵੇ ਅਮੈਰੀਕਾ ਦੇ ਵਿੱਚ ਉਹਨਾਂ ਦੀ ਫੰਡਿੰਗ ਵੀ ਬੜੀ ਜ਼ਬਰਦਸਤ ਹੈ ਦੋਨਾਂ ਪੋਲੀਟੀਕਲ ਪਾਰਟੀਜ਼ ਨੂੰ ਇਸ ਕਰਕੇ ਅਮੈਰੀਕਾ ਹਮੇਸ਼ਾ ਹੀ ਹਰ ਤਰੀਕੇ ਦੇ ਨਾਲ ਇਜ਼ਰਾਈਲ ਦੇ ਪਿੱਛੇ ਇੱਕ ਦੀਵਾਰ ਬਣ ਕੇ ਖੜਾ ਰਹਿੰਦਾ ਔਰ 1948 ਦੇ ਵਿੱਚ ਲੜਾਈ ਹੋਈ 1948 ਦੇ ਵਿੱਚ ਜਿਹੜਾ ਯਰੂਸ਼ਲਮ ਹੈ ਯਰੂਸ਼ਲਮ ਦਾ ਜਿਹੜਾ ਏਰੀਆ ਹੈਗਾ ਜਿਹਨੂੰ ਆਪਾਂ ਵੈਸਟ ਯਰੂਸ਼ਲਮ ਕਹਿੰਦੇ ਹਾਂ ਉਹ ਕੈਪਚਰ ਕਰ ਲਿਆ ਇਜ਼ਰਾਈਲ ਨੇ ਈਸਟ ਯਰੂਸ਼ਲਮ ਜਿਹੜਾ ਸੀਗਾ ਉਹ ਜਾਰਡਨ ਕੋਲ ਚਲਾ ਗਿਆ 1967 ਦੇ ਵਿੱਚ ਫਿਰ ਲੜਾਈ ਹੋਈ ਸਿਕਸ ਡੇ ਵਾਰ ਨੂੰ ਕਿਹਾ ਜਾਂਦਾ ਹੈ ਔਰ ਜਿਹਦੇ ਵਿੱਚ ਬੁਰੀ ਤਰ੍ਹਾਂ ਅਰਬਾਂ ਨੂੰ ਹਰਾਇਆ ਗਿਆ ਔਰ 1967 ਦੇ ਵਿੱਚ ਜਿਹੜਾ ਈਸਟਰਨ ਯਰੂਸ਼ਲਮ ਸੀਗਾ ਉਹ ਵੀ ਕੈਪਚਰ ਕਰ ਲਿਆ ਇਜ਼ਰਾਈਲ ਜੀ ਔਰ ਉਸ ਤੋਂ ਬਾਅਦ ਉਹਦੇ ਅੰਦਰ ਜਿਹੜਾ ਸੀਗਾ ਫਰਦਰ ਲੜਾਈ ਝਗੜੇ ਸ਼ੁਰੂ ਹੋ ਗਏ ਇਸ ਕਰਕੇ ਹੋ ਗਿਆ ਕਿ ਜਿਹੜਾ ਯਰੂਸ਼ਲਮ ਹੈ ਇਹ ਤਿੰਨਾਂ ਵਾਸਤੇ ਬੜਾ ਇੰਪੋਰਟੈਂਟ ਹੈ ਕ੍ਰਿਸਚੀਅਨਿਟੀ ਵਾਸਤੇ ਵੀ ਯਹੂਦੀਆਂ ਵਾਸਤੇ ਵੀ ਔਰ ਮੁਸਲਮਾਨਾਂ ਵਾਸਤੇ ਵੀ ਜੀ ਕ੍ਰਿਸਚੀਅਨਿਟੀ ਉੱਥੇ ਹੋਈ ਉੱਥੇ ਕ੍ਰੂਸੀਫਿਕਸ਼ਨ ਹੋਈ ਉੱਥੇ ਹੀ ਰੈਜ਼ਰੈਕਸ਼ਨ ਹੋਈ ਔਰ ਜਿਹੜੇ ਸਭ ਤੋਂ ਪੁਰਾਣੇ ਡਾਵਿਡ ਕਿਹਾ ਜਾਂਦਾ ਹੈ ਦਾਊਦ ਅਰਬੀ ਵਿੱਚ ਕਹਿੰਦੇ ਆ ਉਹ ਵੀ ਉੱਥੇ ਹੋਏ ਸੁਲੇਮਾਨ ਦਾ ਮੈਗਨੀਫਿਸੈਂਟ ਯਾਨੀ ਕਿ ਇੱਕ ਬੜਾ ਲੰਬਾ ਚੌੜਾ ਇਤਿਹਾਸ ਹੈ ਇਜ਼ਰਾਈਲ ਦਾ ਔਰ ਮੁਸਲਮਾਨਾਂ ਵਾਸਤੇ ਇਸ ਕਰਕੇ ਇੰਪੋਰਟੈਂਟ ਹੈ ਕਿ ਜਿਹੜੀ ਉੱਥੇ ਮਸਜਿਦ ਹੈ ਜਿਹਨੂੰ ਮਸਜਿਦ ਉਲ ਅਕਸਾ ਕਹਿੰਦੇ ਆ ਉਹ ਤੀਸਰੀ ਸਭ ਤੋਂ ਇੰਪੋਰਟੈਂਟ ਮਸਜਿਦ ਹੈਗੀ ਹੈ ਮੁਸਲਮਾਨਾਂ ਵਾਸਤੇ ਅਗਰ ਕੋਈ ਮੁਸਲਮਾਨ ਕਿਸੇ ਜਗ੍ਹਾ ਪਿਲਗ੍ਰੀਮੇਜ ਵਾਸਤੇ ਜਾ ਸਕਦਾ ਹੈ ਦੇਅਰ ਆਰ ਓਨਲੀ 3 ਪਲੇਸਸ ਮੱਕਾ ਮਦੀਨਾ ਐਂਡ ਮਸਜਿਦ ਉਲ ਅਕਸਾ ਦੈਟ ਇਜ਼ ਇਨ ਯਰੂਸ਼ਲਮ ਔਰ ਇਸ ਵੇਲੇ ਸਾਰਾ ਯਰੂਸ਼ਲਮ ਜਿਹੜਾ ਹੈਗਾ ਉਹ ਇਜ਼ਰਾਈਲ ਦੇ ਕਬਜ਼ੇ ਦੇ ਵਿੱਚ ਹੈ ਉੱਥੇ ਹੌਲੀ ਹੌਲੀ ਪੈਲਸਟੀਨੀਅਨਸ ਨੂੰ ਪਿੱਛੇ ਧਕੇਲਿਆ ਜਾ ਰਿਹਾ ਔਰ ਉੱਥੇ ਇਜ਼ਰਾਈਲ ਦੀਆਂ ਸੈਟਲਮੈਂਟਸ ਜਿਹੜੀਆਂ ਸੀਗੀਆਂ ਉਹ ਆ ਰਹੀਆਂ
लैंड दे उपर ग्रैबिंग कर रहे हैं, अपने ठोठा जमा रहे हैं, उन्होंने इजराइल की जी कोर्ट भी है वह उन्होंने मदद करती है, पुलिस और स्टेट भी मदद करता है, जिदी वजह करके काफ़ी ज़्यादा क्राइसिस उत्पन्न हो गया। दूसरी एक होर मैं लास्ट गल कहूँगा इस सैगमेंट के कि इजराइल ने भी वैसे तो तेल अवीव उन्होंने कैपिटल है लेकिन डेजिगनेट किया हुआ यरूशलम नू एज देयर कैपिटल। ट्रंप एडमिनिस्ट्रेशन ने तो अंबेसी भी जिहड़ी सी जी उत्थे शिफ्ट। दूसरे पासे जिहड़ी पैलेस्टीनियन अथॉरिटी है जिन्हों के यूनाइटेड नेशंस ने ऑब्जर्वर स्टेटस दिता हुआ है एज ए स्टेट, फुल स्टेट का दर्जा नहीं है जी, वह भी इनू डेजिगनेट करते हैं साड़ी जिहड़ी कैपिटल है यरूशलम रह गई। तो वह डिस्प्यूट जिहड़ा हैगा वह वधदा जा रहा है। एक ये डिस्प्यूट दे तीन पहलू हैं, एक तो है द वेरी क्रिएशन ऑफ विच वाज अपोज्ड बाय द अरब्स और जड़ा वेस्ट सीगा या ज्यूस सीगा लॉबी सीगा अमेरिका सीगा दे वांटेड टू क्रिएट इजराइल देयर वेयर इट हैज बीन क्रिएटेड। दूसरा जड़ी हैगी लड़ाई वो हैगी यरूशलम। तीसरी जड़ी लड़ाई तीसरी जड़ा डिस्प्यूट है वो हैगा डिस्प्यूट उस एरिए दा जिथों फ्लैग कुछ फैमिलीज़ नू उत्थों कढ़िया जा रहा है, उन्हें जगह के उपर जिहड़े ज्यूइश सैटलर्स हैं उन्होंने वसाउण दी हो रही है जिथे फ्लैश पॉइंट इस वेले होया जिहड़ी रमजान के महीने के विच लड़ाई झगड़ा होया जिहदी वजह करके इन्ना एसकेलेट होया सारा वायलेंस और हुण वह जिहड़ा अगे वध गया गाजा स्ट्रिप तो जिस तरीके नाल रॉकेट्स फायरिंग हुई हैं, इजराइल ने बॉम्बारमेंट की है, 26 बंदे जिहड़े हैगे उन्होंने मर गए। ईवन एक इंडियन जिहड़ी लेडी सीगी शी वॉज वर्किंग इन इजराइल शी हैज़ बीन किल्ड इन द रॉकेट अटैक्स बाई द पलेस्टीनियंस। तो यह जिहड़ा हैगा इस तरीके दे नाल एक तो स्टेट अपने च डिस्प्यूटेड है, दूसरा यरूशलम का डिस्प्यूट है, तीसरा उस एरिए का डिस्प्यूट है जिहड़ा कि इस वेले सेंट्रल पॉइंट बन गया है इस सारे वायलेंस नूं लैके। I mean, there is so much at play here, right? I think agar apa itihas di gal kar rahe hain, it's really important to note ke sade viewers layi ek cheez bahut familiar hai ge ke kis tarah angreza ne kis tarah british ne aake india nu vandta, koi unhan ne soch na itthe di na utthe di rakhi te kis tarah di ahinsa us to baad kis tarah di conflict hale tak sanu jhelni pai rahi hai te eh ho jehi situation early 1900s vich hui si ke british ne kiya ke tusi eh hissa rakh lo फ्रेंच नूं इह हिस्सा देता ते कोई उन्होंने कदर नहीं की सेंटीमेंट्स की। बट एट द एंड ऑफ द डे जो कॉन्फ्लिक्ट हैगी इट्स डेकेड्स ओल्ड। बट प्रोफेसर तुसी इस अल अक्सा की गल की एंड एंड कमिंग टू अज की डेट के इत्थे जो वायलेंस वेखन नूं मिल रहा है वो एक डेफिनेटली एक कैटलिस्ट आपां कह सकते हैं कि क्यों ये सारी कॉन्फ्लिक्ट अज एक बारी फिर इस तरह उभर के सानूं वेखन नूं मिल रही है। आई वॉन्ट टू कीप टॉकिंग अबाउट दिस। You specifically mentioned settlements. ए सैटलमेंट्स की हैगियाँ किस तरह यह वध रही हैं इन्हों की भी गल करांगे। इत्थे एक छोटी जी ब्रेक लई रुकदे हां। व्यूअर्स कितने ना जाओ, बहुत ही इंपॉर्टेंट टॉपिक तुहाडे नाल पेश कर रहे हैं ते टॉपिक पेश करते रहांगे ब्रेक तो उस पार। ब्रेक तो बाद सारे का स्वागत। तुसी वेख रहे हो प्रोग्राम अज दा मुद्दा ते गल हो रही है इजराइल ते पैलेस्टाइन दे विच इनक्रीसिंग कॉन्फ्लिक्ट। अज दी डेट दे विच अमेरिकन मीडिया तक कह रही है कि सब तो वड्डी हेडलाइन हैगी वायलेंस क्यों इन्ना इनक्रीज हो रहा है, किस तरह इस चीज़ नूं किसी ना किसी तरह काम डाउन किया जा सकता है। उन चीज़ों तो पहले सानूं थोड़ा जिहा इतिहास बारे दसन लई साडे गैसट साडे नाल जुड़े हैं। आई वुड लाइक टू वेलकम हिम बैक अगैन जॉइनिंग अस चंडीगढ़ पंजाब तो पंजाब यूनिवर्सिटी चंडीगढ़ एक्सक्यूज मी प्रोफेसर मोहम्मद खालिद। प्रोफेसर खालिद एक बार फिर थोड़ा प्रोग्राम के स्वागत। तुसी बहुत ही आर्टिकुलेट वे दे विच सानू इन्ने कॉम्प्लिकेटेड मैटर नू थोड़ा जा सिंपल शब्दां च एक्सप्लेन किया कि ये मसला एक चीज़ का नहीं हैगा, दो तीन चीज़ा इत्थे डिस्प्यूटेड हैगी, भावें वह जरूसलम होए, भावें वह इजराइल की ऑक्यूपेशन होए, भावें वह पैलेस्टीनियंस या अरब्स कह रहे कि यह तो साडा लैंड सीगा तुसी इहदे ते कब्जा कर रहे हो। बट ये जो सैटलमेंट्स का इशू है राइट, आई वॉन्ट टॉक अबाउट दैट। वी हैव सम ग्रेट मैप्स जो मैं स्क्रीन पर भी दिखावगी कि यू नो 1950-1960s दे विच इस टेरिटोरी दे विच ज्यूइश सैटलमेंट्स किन्नी सीगियां कंपेयर टू टुडे राइट। सो ये जो सैटलमेंट्स हैगियां सब तो पहले तो इन्हां दी जो लोकेशन हैगी इहदी की सिग्निफिकेंस तुसीं सानूं दस सकदे हो, ते दूजा क्वेश्चन ये किस तरह इनक्रीज हुई हैं वो सानूं की दसदा है इस पूरे मसले बारे।
ਦੇਖੋ ਇਦਾਂ ਹੈ ਕਿ ਜਿਹੜੀਆਂ ਜਿਸ ਵੇਲੇ ਇਜ਼ਰਾਈਲ ਬਣਿਆ 1948 ਦੇ ਵਿੱਚ ਤਾਂ ਇਟ ਵਾਜ਼ ਅ ਜੂਇਸ਼ ਸਟੇਟ ਜਿਊਜ਼ ਵਾਸਤੇ ਬਣਿਆ ਔਰ ਪੂਰੀ ਵਰਲਡ ਦੇ ਵਿੱਚੋਂ ਜਿੱਥੇ ਜਿੱਥੇ ਵੀ ਜਿਊਜ਼ ਸੀਗੇ ਜੋ ਆ ਕੇ ਇੱਥੇ ਸੈਟਲ ਹੋਣਾ ਚਾਹੁੰਦੇ ਸੀਗੇ ਦੇ ਵਰ ਵੈਲਕਮ ਈਵਨ ਇੰਡੀਆ ਦੇ ਵਿੱਚੋਂ ਵੀ ਬਹੁਤ ਸਾਰੇ ਜਿਊਜ਼ ਜਿਹੜੇ ਸੀਗੇ ਉਹ ਜਾ ਕੇ ਇਜ਼ਰਾਈਲ ਦੇ ਵਿੱਚ ਵੱਸ ਗਏ ਇੰਡੀਆ ਦੀ ਜਿਹੜੀ ਰਾਜਨੀਤੀ ਸੀਗੀ ਉਹਦੇ ਵਿੱਚ ਧਰੁਵੀਕਰਨ ਸੀਗਾ ਬੜਾ ਜ਼ਬਰਦਸਤ ਜਿਹੜੀਆਂ ਰਾਈਟ ਵਿੰਗ ਸੀਗਾ ਇੰਡੀਆ ਦਾ ਜਿਹੜੇ ਕਿ RSS ਵਗੈਰਾ ਇਹ ਇਜ਼ਰਾਈਲ ਨੂੰ ਬਣਾਉਣ ਦੀ ਸਪੋਰਟ ਕਰਦੇ ਸੀਗੇ ਜਿਹੜਾ ਮਹਾਤਮਾ ਗਾਂਧੀ ਜਾਂ ਪੰਡਿਤ ਜਵਾਹਰ ਲਾਲ ਨਹਿਰੂ ਉਹ ਇਜ਼ਰਾਈਲ ਨੂੰ ਬਣਾਉਣ ਦੀ ਅਪੋਜੀਸ਼ਨ ਕਰਦੇ ਸੀਗੇ ਔਰ ਸਾਨੇ ਜਿਸ ਵੇਲੇ ਰੈਜ਼ੋਲੂਸ਼ਨ ਆਇਆ ਯੂਨਾਈਟਿਡ ਨੇਸ਼ਨਸ ਦੇ ਵਿੱਚ ਤਾਂ ਅਸੀਂ ਅਪੋਜ਼ ਕੀਤਾ ਵਿਜੇ ਲਕਸ਼ਮੀ ਪੰਡਿਤ ਜਿਹੜੀ ਕਿ ਉਸ ਵੇਲੇ ਸਾਡੀ ਪਰਮਾਨੈਂਟ ਰੀਪ੍ਰਜੈਂਟੇਟਿਵ ਸੀਗੀ ਇੰਡੀਆ ਦੀ ਯੂਨਾਈਟਿਡ ਨੇਸ਼ਨ ਦੇ ਵਿੱਚ ਉਹਨੂੰ ਆਪਣੇ ਡਰਾਇਆ ਧਮਕਾਇਆ ਵੀ ਗਿਆ ਉੱਥੇ ਦੀ ਲੋਬੀ ਤੋਂ ਉਹਨੂੰ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ ਇਟਸ ਏ ਰਿਕਾਰਡਡ ਹਿਸਟਰੀ ਕਿ ਤੁਸੀਂ ਤੂੰ ਸਪੋਰਟ ਕਰ ਇਜ਼ਰਾਈਲ ਨੂੰ ਬਣਾਉਣ ਦੇ ਲੇਕਿਨ ਅਸੀਂ ਨਹੀਂ ਬਣਾਇਆ ਮਹਾਤਮਾ ਗਾਂਧੀ ਕਹਿੰਦੇ ਸੀਗੇ ਕਿ ਅਸੀਂ ਜਿਸ ਵੇਲੇ ਪਾਕਿਸਤਾਨ ਦੀ ਅਪੋਜੀਸ਼ਨ ਕਰ ਰਹੇ ਹਾਂ ਕਿ ਉਹ ਸਟੇਟ ਰਿਲੀਜਨ ਦੇ ਬੇਸ ਤੇ ਬਣ ਰਿਹਾ ਇਸ ਕਰਕੇ ਅਸੀਂ ਇਜ਼ਰਾਈਲ ਨੂੰ ਇੱਕ ਰਿਲੀਜਨ ਦੇ ਬੇਸ ਤੇ ਬਣਨ ਤੇ ਕਿਵੇਂ ਸਪੋਰਟ ਕਰ ਸਕਦੇ ਹਾਂ ਵਗੈਰਾ ਤੋ ਇਟਸ ਏ ਲੌਂਗ ਹਿਸਟਰੀ ਤੇ ਉਸ ਤੋਂ ਬਾਅਦ ਹੁਣ ਰਹੇਗੀ ਗੱਲ ਸੈਟਲਮੈਂਟ ਅਗਰ ਤੁਸੀਂ ਇਜ਼ਰਾਈਲ ਦੇ ਵਿੱਚ ਅਰਬਾਂ ਦੀ ਟੈਰੀਟਰੀ 1948 ਦੇ ਵਿੱਚ ਦੇਖੋ ਉਸ ਤੋਂ ਬਾਅਦ 1967 ਦੇ ਵਿੱਚ ਦੇਖੋ ਉਸ ਤੋਂ ਬਾਅਦ 1973 ਦੇ ਵਿੱਚ ਦੇਖੋ ਅਤੇ ਅੱਜ ਦੇਖੋ ਅਤੇ ਇਜ਼ਰਾਈਲੀ ਟੈਰੀਟਰੀਜ਼ ਵੱਧਦੀਆਂ ਚਲੀਆਂ ਗਈਆਂ ਅਰਬਾਂ ਪੈਲਸਟੀਨੀਅਨਸ ਦੀ ਟੈਰੀਟਰੀ ਘੱਟਦੀ ਚਲੀ ਗਈ ਹੈ ਔਰ ਸਿਚੁਏਸ਼ਨ ਇਹ ਹੋ ਗਿਆ ਕਿ ਜਿਹੜੇ ਪੈਲਸਟੀਨੀਅਨਸ ਹੈ ਉਹ ਜ਼ਿਆਦਾਤਰ ਵੈਸਟ ਬੈਂਕ ਅਤੇ ਗਾਜ਼ਾ ਸਟ੍ਰਿਪ ਦੇ ਵਿੱਚ ਰਹਿ ਗਏ ਵੈਸਟ ਬੈਂਕ ਮੀਨਸ ਜੋਰਡਨ ਰਿਵਰ ਤੋਂ ਵੈਸਟ ਦਾ ਜਿਹੜਾ ਇਲਾਕਾ ਹੈਗਾ ਜਿਹੜਾ ਕਿ ਜੋਰਡਨ ਦੇ ਨਾਲ ਲੱਗਦਾ ਉਹ ਇਲਾਕਾ ਅਤੇ ਗਾਜ਼ਾ ਸਟ੍ਰਿਪ ਜਿਹੜਾ ਹੈਗਾ ਉਹ ਮੈਡੀਟੇਰੇਨੀਅਨ ਸੀ ਦੇ ਨਾਲ ਲੱਗਦਾ ਅਤੇ ਉਹ ਜਿਹੜਾ ਹੈਗਾ ਇਲਾਕਾ ਉਹਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਯਰੂਸ਼ਲਮ ਜਿਹੜਾ ਹੈਗਾ ਉਹ ਹਾਲਾਂਕਿ ਸਾਰੇ ਲੋਕ ਉੱਥੇ ਜਾਂਦੇ ਹੈ ਯਾਨੀ ਜਿਊਜ਼ ਕ੍ਰਿਸਚਨ ਵਗੈਰਾ ਲੇਕਿਨ ਉੱਥੇ ਸੈਟਲਮੈਂਟਸ ਜਿਹੜੀਆਂ ਸੀਗੀਆਂ ਮੈਕਸੀਮਮ ਯਰੂਸ਼ਲਮ ਦੇ ਵਿੱਚ ਔਰ ਜਿਹੜਾ ਵੈਸਟ ਬੈਂਕ ਹੈ ਉਹਦੇ ਵਿੱਚ ਸੈਟਲਮੈਂਟ ਇਜ਼ਰਾਈਲੀਓ ਨੇ ਕਰਨੀਆਂ ਸ਼ੁਰੂ ਕਰਤੀਆਂ ਉਸ ਏਰੀਏ ਨੂੰ ਇੱਕ ਗੁਲਾਨ ਹਾਈਟਸ ਗੁਲਾਨ ਹਾਈਟਸ ਜਿਹੜਾ ਸੀਗਾ ਉਹ ਵੀ 73 ਦੇ ਵਿੱਚ ਇਹਨਾਂ ਨੇ ਉੱਥੋਂ ਕੈਪਚਰ ਕੀਤਾ ਸੀਗਾ ਸੀਰੀਆ ਤੋਂ ਔਰ ਉੱਥੋਂ ਉਹ ਵੀ ਹਮੇਸ਼ਾ ਪਰਮਾਨੈਂਟਲੀ ਕੈਪਚਰ ਕਰ ਲਿਆ ਉਸ ਤੋਂ ਬਾਅਦ ਵੈਸਟ ਬੈਂਕ ਕੈਪਚਰ ਕੀਤਾ ਇਹ ਕਹਿ ਤਾ ਕਿ ਸਾਡੇ ਪਰੇ ਦਾ ਕਲੇਮ ਜ਼ਿਆਦਾ ਕਿਉਂਕਿ ਜਿਹੜਾ ਐਂਸ਼ੀਅੰਟ ਇਜ਼ਰਾਈਲ ਸੀਗਾ ਉਹਦਾ ਪਾਰਟ ਸੀਗਾ ਤਾਂ ਉੱਥੇ ਉਹਨਾਂ ਨੇ ਹੌਲੀ ਹੌਲੀ ਆਪਣੀਆਂ ਸੈਟਲਮੈਂਟ ਵਸਾਉਣੀਆਂ ਸ਼ੁਰੂ ਕਰਤੀਆਂ ਯਾਨੀ ਕਿ ਜਿਹੜੇ ਬਾਹਰੋਂ ਜਿਊਜ਼ ਆਏ ਉਹਨਾਂ ਦੀਆਂ ਕਲੋਨੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਉਸ ਏਰੀਏ ਦੇ ਵਿੱਚ ਜਿਹੜਾ ਕਿ ਇਜ਼ਰਾਈਲ ਦਾ ਲੀਗਲੀ ਪਾਰਟ ਨਹੀਂ ਹੈ ਅੱਜ ਵੀ ਲੇਕਿਨ ਉਹ ਜਿਹੜਾ ਸੀਗਾ ਉਹਦੀ ਹਮੇਸ਼ਾ ਰਿਜੈਂਟਮੈਂਟ ਹੋਈ ਜਿੰਨੇ ਵੀ ਇੰਤਫਾਦਾ ਹੋਇਆ ਜਾਂ ਹੁਣ ਨਵਾਂ ਇੰਤਫਾਦਾ ਕਹਿੰਦੇ ਆ ਸ਼ੁਰੂ ਹੋਏਗਾ ਉਹਦੀ ਕਾਲ ਆਈ ਹੈ ਉਹਦੀ ਲੜਾਈ ਝਗੜੇ ਦੀ ਸਭ ਤੋਂ ਵੱਡੀ ਇੱਕ ਤਾਂ ਐਗਜ਼ਿਸਟੈਂਸ ਆਫ ਇਜ਼ਰਾਈਲ ਤਾਂ ਥਾ ਹੀ ਲੇਕਿਨ ਜਿਸ ਵੇਲੇ ਸੈਟਲਮੈਂਟਾਂ ਅੱਗੇ ਵੱਧਦੀਆਂ ਚਲੀਆਂ ਗਈਆਂ ਇਟ ਇਜ਼ ਯੂਜ਼ਰਪਿੰਗ ਦ ਏਰੀਆ ਆਫ ਦ ਪੈਲਸਟੀਨੀਅਨਸ ਪੈਲਸਟੀਨੀਅਨ ਦਾ ਏਰੀਆ ਜਿਹੜਾ ਹੈਗਾ ਉਹਦੇ ਉੱਪਰ ਬਣ ਰਹੀਆਂ ਉਹਦੀ ਰਿਜੈਂਟਮੈਂਟ ਹੁੰਦੀ ਹੈ ਇਹ ਜਿਹੜਾ ਇਸ ਵੇਲੇ ਕ੍ਰਾਈਸਿਸ ਹੈ ਇਸ ਵੇਲੇ ਵੀ ਕ੍ਰਾਈਸਿਸ ਇਹੀ ਹੈ ਕਿ ਜੇ ਅਰਬ ਸੈਟਲਮੈਂਟਸ ਜਿਹੜੇ ਸੀਗੀਆਂ ਉਹਨਾਂ ਨੂੰ ਉਖਾੜ ਕੇ ਉੱਥੇ ਇਜ਼ਰਾਈਲੀ ਜਾਂ ਜਿਊਇਸ਼ ਸੈਟਲਮੈਂਟਸ ਵਸਾਈਆਂ ਜਾ ਰਹੀਆਂ ਜਿਹਦੀ ਵਜ੍ਹਾ ਕਰਕੇ ਉੱਥੇ ਰਿਜੈਂਟਮੈਂਟ ਹੁੰਦੀ ਹੈ ਤੁਸੀਂ ਕਿਹਾ ਕਿ ਇਜ਼ਰਾਈਲ ਇੱਕ ਸੁਪਰ ਪਾਵਰ ਹੈ ਇਜ਼ਰਾਈਲ ਇਜ਼ ਨਿਊਕਲੀਅਰ ਪਾਵਰ ਅਨਡਿਕਲੇਅਰਡ ਨਿਊਕਲੀਅਰ ਪਾਵਰ ਲੇਕਿਨ ਉਹ ਜਿਸ ਵੇਲੇ ਤੁਸੀਂ ਦੇਖਦੇ ਹੋ ਇੱਕ ਪਾਸੇ ਜ਼ਿਆਦਾ ਕੈਜੂਅਲਟੀ ਹੋਈਆਂ ਦੂਸਰੇ ਪਾਸੇ ਘੱਟ ਹੋਈਆਂ ਉਹਦੀ ਵਜ੍ਹਾ ਇਹ ਹੈਗੀ ਹੈ ਇੱਕ ਪਾਸੇ ਤਾਂ ਪੱਥਰ ਚੱਕ ਕੇ ਮਾਰ ਰਹੇ ਹੈ ਦੂਸਰੇ ਪਾਸੇ ਸਟੇਟ ਦੀ ਪਾਵਰ ਹੈ ਬਰੂਟ ਪਾਵਰ ਆਫ ਦ ਸਟੇਟ ਉਹ ਜਿਹੜੀ ਹੈਗੀ ਹੈ ਉਹਨਾਂ ਕੋਲ ਹਵਾਈ ਜਹਾਜ਼ ਵੀ ਹੈ ਉਹਨਾਂ ਕੋਲ ਟੈਂਕ ਵੀ ਹੈ ਉਹਨਾਂ ਕੋਲ ਤੋਪਾਂ ਵੀ ਹੈ ਉਹਨਾਂ ਕੋਲ ਸਭ ਕੁਝ ਹੈ ਉਹਨਾਂ ਕੋਲ ਪੱਥਰ ਹੈ they have this power right so there's two cheez jo main tode to itthe puchna chahndi ha I mean tusi is military power di gal kiti so Tel Aviv jo ki jis tarah tusi keha hai inadi capital inada hub hega prior to this Jerusalem recognition by President Trump in 2017 Tel Aviv has the dome jo United States ne inanu ditta hai ki jadon vi koi missile unate fire kiti jandi hai ek dome ja hega jo us missile nu hit hi nahi karan dinda oh hawa ch hi ud jandi hai I mean they have these kind of technologies that dujje passe you know you have
bands of people. In any case, Professor, I have to ask you, ਇਹ ਜੋ settlements ਹੈਗੀਆਂ ਜਾਂ occupation ਕਹਿ ਲਓ ਜਾਂ you know, ਅਗਰ ਤੁਸੀਂ ਦੋਨੋਂ ਪਾਸਿਆਂ ਦੀ side ਲੈ ਕੇ ਚੱਲਦੇ ਹੋ you know, for the sake of objectivity, ਦੁਨੀਆ ਦੇ ਵਿੱਚ on the world stage, ਇਹ ਜੋ settlements ਹੈਗੀਆਂ, ਇਹ ਜੋ ਇਜ਼ਰਾਈਲ ਦੀ ਇਸ land ਤੇ ਆਪਣੀ colonies ਵਸਾਣਾ, ਇਹ ਇੰਟਰਨੈਸ਼ਨਲੀ ਰੈਕਗਨਾਈਜ਼ਡ ਹੈਗੀ ਕਿ ਇੰਟਰਨੈਸ਼ਨਲ ਐਂਟੀਟੀਜ਼, ਭਾਵੇਂ ਉਹ ਵੱਡੀ ਗਵਰਨਮੈਂਟਸ ਹੋਣ, ਭਾਵੇਂ ਉਹ ਯੂਨਾਈਟਿਡ ਨੇਸ਼ਨਸ ਹੋਏ, ਕੀ ਉਹ ਰੈਕਗਨਾਈਜ਼ ਕਰਦੇ ਕਿ ਇਹ ਲੈਜਿਟਿਮੇਟ ਹੈਗੀ ਉਹਨਾਂ ਦਾ ਉੱਥੇ ਆਪਣੀ ਸੈਟਲਮੈਂਟ ਵਸਾਉਣਾ? ਦੇਖੋ, ਇੱਦਾਂ ਹੈਗਾ ਵੀ ਜਿਸ ਵੇਲੇ ਵੀ ਯੂਨਾਈਟਿਡ ਨੇਸ਼ਨਸ ਸਿਕਿਉਰਿਟੀ ਕੌਂਸਲ ਦੇ ਵਿੱਚ ਇਜ਼ਰਾਈਲ ਦੀ ਬਰੂਟੈਲਿਟੀ ਦਾ ਕੋਈ ਵੀ ਕੇਸ ਜਾਂਦਾ ਹੈ, ਇਟ ਇਜ਼ ਵੀਟੋਡ ਬਾਈ ਅਮਰੀਕਾ। ਉਹ ਕਹਿੰਦੇ ਵੀ ਇਹ ਨਹੀਂ ਡਿਸਕਸ ਹੋਣਾ, ਯਾਨੀ ਅਮੈਰੀਕਾ ਇੱਕ ਤਰੀਕੇ ਦੇ ਨਾਲ ਪੂਰਾ ਇਜ਼ਰਾਈਲ ਦੇ ਪਿੱਛੇ ਖੜਾ ਹੈ, ਹਮੇਸ਼ਾ ਤੋਂ ਖੜਾ, ਅੱਜ ਤੱਕ ਨਹੀਂ। ਦੂਸਰੀ ਚੀਜ਼ ਹੈਗੀ ਹੈ, ਤੁਸੀਂ ਕਹਿੰਦੇ ਹੋ ਰੈਕਗਨੀਸ਼ਨ, ਜਦ ਤੁਸੀਂ ਵਾਰ ਦੇ ਵਿੱਚ ਕੋਈ ਏਰੀਆ ਲੈ ਲਿਆ ਔਰ ਤੁਸੀਂ ਸਾਇਨਾਈ ਵੀ ਲੈਤਾ ਸੀਗਾ ਇਜਿਪਟ ਤੋਂ, ਲੇਕਿਨ ਉਹ ਸਾਇਨਾਈ ਵਾਪਸ ਕਰਤਾ, ਇੱਥੇ ਜਿਹੜਾ ਹੈਗਾ ਤੁਸੀਂ ਵਾਪਸ ਕਰਨ ਵਾਸਤੇ ਤਿਆਰ ਨਹੀਂ, ਇਹ ਕਹਿ ਕੇ ਕਿ ਸਾਡੀ ਐਂਸ਼ੀਅੰਟ ਹਿਸਟੋਰੀਕਲ ਜਿਹੜਾ ਇਜ਼ਰਾਈਲ ਹੁੰਦਾ ਸੀਗਾ ਉਹਦਾ ਪਾਰਟ ਹੈ, ਇਸ ਤਰ੍ਹਾਂ ਨਹੀਂ ਇਸਨੂੰ ਵਾਪਸ ਕਰਦੇ। ਜਿੱਥੇ ਤੱਕ ਸਵਾਲ ਹੈ ਕਿ ਇੰਟਰਨੈਸ਼ਨਲ ਰੈਕਗਨੀਸ਼ਨ ਦਾ, ਕੋਈ ਵੀ ਵਰਲਡ ਦੀ ਜਿਹੜੀ ਹੈਗੀ ਹੈ ਆਰਗਨਾਈਜੇਸ਼ਨ ਜਾਂ ਸਟੇਟ ਜਾਂ ਕੋਈ ਵੀ ਇੰਟਰਨੈਸ਼ਨਲ ਆਰਗਨਾਈਜੇਸ਼ਨ ਇਸ ਚੀਜ਼ ਨੂੰ ਰੈਕਗਨਾਈਜ਼ ਨਹੀਂ ਕਰਦੀ ਜਿਹੜਾ ਜਿਹੜੀਆਂ ਸੈਟਲਮੈਂਟ ਇਜ਼ਰਾਈਲ ਇਲੀਗਲੀ ਵਸਾ ਰਿਹਾ ਹੈ ਉਹਨਾਂ ਏਰੀਆਜ਼ ਦੇ ਵਿੱਚ, ਜਿਹੜੀਆਂ ਏਰੀਆ ਉਹਨਾਂ ਨੇ 67 ਅਤੇ 73 ਦੀ ਵਾਰ ਦੇ ਵਿੱਚ ਕੈਪਚਰ ਕੀਤੇ ਹੋਏ ਹੈ ਔਰ ਉਹਨਾਂ ਦੀ ਫਾਈਨਲ ਸੈਟਲਮੈਂਟ ਨਹੀਂ ਹੈ। ਇਜ਼ਰਾਈਲ ਕਹਿੰਦਾ ਇਹ ਫਾਈਨਲ ਸੈਟਲਮੈਂਟ ਹੈ ਕਿ ਜੀ ਇਹ ਏਰੀਆ ਇੱਕ ਵਾਰ ਸਾਡੇ ਕੋਲ ਆ ਗਏ ਤਾਂ ਸਾਡੇ ਹੈਗੀਆਂ, ਲੇਕਿਨ ਜਿਹੜੇ ਅਰਬਸ ਹੈ ਉਹ ਕਹਿੰਦੇ ਵੀ ਨਹੀਂ, ਵੀ ਇਹ ਏਰੀਆ ਜਿਹੜਾ ਹੈਗਾ ਇਹ ਏਰੀਆ ਸਾਤੋਂ ਲੈਤਾ ਹੋਇਆ। ਹੁਣ ਫੋਰ ਐਗਜ਼ਾਮਪਲ ਗੋਲਾਨ ਹਾਈਟਸ ਹੈ, ਗੋਲਾਨ ਹਾਈਟਸ ਇੱਕ ਬੜਾ ਇੰਪੋਰਟੈਂਟ ਏਰੀਆ ਇਜ਼ਰਾਈਲ ਵਾਸਤੇ, ਇਸ ਕਰਕੇ ਹੈ ਕਿ ਗੋਲਾਨ ਹਾਈਟਸ ਤੋਂ ਹੀ ਜਿਹੜਾ ਪੀਣ ਦਾ ਪਾਣੀ ਦੀ ਮੈਕਸੀਮਮ ਸਪਲਾਈ ਇਜ਼ਰਾਈਲ ਨੂੰ ਉੱਥੋਂ ਆਉਂਦੀ ਹੈ, ਉਹ ਕਿਵੇਂ ਛੱਡ ਦੇ? ਮਤਲਬ ਇਸੇ ਤਰੀਕੇ ਦੇ ਨਾਲ ਇਹ ਜਿਹੜੇ ਏਰੀਆਜ਼ ਹੈਗੇ ਉਹ ਕੋਈ ਵੀ ਇੰਟਰਨੈਸ਼ਨਲ ਰੈਕਗਨੀਸ਼ਨ ਉਹਨਾਂ ਦੀ ਨਹੀਂ ਹੈ ਔਰ ਨਾ ਹੀ ਕੋਈ ਉਹਨਾਂ ਨੂੰ ਇਹ ਇਜਾਜ਼ਤ ਦਿੰਦਾ, ਕੋਈ ਵੀ ਇੰਟਰਨੈਸ਼ਨਲ ਲਾਅ ਇਹ ਇਜਾਜ਼ਤ ਦਿੰਦਾ ਹੈ ਕਿ ਆਕੂਪਾਈਡ ਟੈਰੀਟਰੀਜ਼ ਜਿਹੜੇ ਉਹਨਾਂ ਨੂੰ ਵੰਡ ਕੇ ਰੱਖਦਾ ਹੈ ਕਿ ਤੁਸੀਂ ਇੱਕ ਪਾਸਿਓਂ ਦੂਜੇ ਪਾਸੇ ਟਰੈਵਲ ਕਰਨਾ, ਭਾਵੇਂ ਉਹ ਖਾਣ ਪੀਣ ਲਈ, ਕਾਮਰਸ ਲਈ, ਬਿਜ਼ਨਸ ਲਈ, ਫੈਮਿਲੀ ਲਈ, ਕਿਸੇ ਵੀ ਕਾਰਨ ਲਈ ਤੁਹਾਨੂੰ ਇਜ਼ਰਾਈਲ ਜੋ ਸੈਟਲਮੈਂਟਸ ਹੈਗੀ ਇਜ਼ਰਾਈਲੀ ਸੈਟਲਮੈਂਟਸ ਦੇ ਥਰੂ ਜਾਣਾ ਪੈਂਦਾ ਅਤੇ ਉੱਥੇ ਕੌਨਫਲਿਕਟ, ਉੱਥੇ ਕਲੇਸ਼ ਹੁੰਦਾ ਹੈ। ਹੋਰ ਮੈਂ ਤੁਹਾਡੇ ਨਾਲ ਕੁਐਸਚਨਸ ਪੁੱਛਣਾ ਚਾਹੁੰਦੀ ਹਾਂ, ਖਾਸ ਕਰਕੇ ਸ਼ੇਖ ਜਰਾ ਬਾਰੇ ਜੋ ਅੱਜ ਦੀ ਡੇਟ ਦੇ ਵਿੱਚ ਹਰ ਹੈਡਲਾਈਨ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਿਹਾ। ਇੱਥੇ ਖੋ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਪ੍ਰੋਫੈਸਰ ਖਾਲਿਦ ਸਾਡੇ ਨਾਲ ਜੁੜੇ ਹਨ, ਤੁਸੀਂ ਵੀ ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ। ਗੱਲ ਹੋ ਰਹੀ ਹੈ ਇਜ਼ਰਾਈਲ ਪੈਲੇਸਟਾਈਨ ਵਾਇਲੈਂਸ ਦੀ, ਜੋ ਇੱਕ ਵਾਰੀ ਫਿਰ ਸਾਨੂੰ ਅੱਜ ਇੰਨੇ ਇਨਕਰੀਜ਼ਡ ਲੈਵਲਸ ਵਿੱਚ ਵੇਖਣ ਨੂੰ ਮਿਲ ਰਿਹਾ। ਪਿਛਲੇ 7 ਸਾਲਾਂ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਅਹਿੰਸਾ ਇਸ ਏਰੀਆ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਹਰ ਇੱਕ ਵੱਡੀ ਮੀਡੀਆ ਇਸ ਸਟੋਰੀ ਨੂੰ ਕਵਰ ਕਰ ਰਹੀ ਹੈ, ਬਿਕੋਜ਼ ਸਾਨੂੰ ਸਾਰਿਆਂ ਨੂੰ ਕੰਸਰਨਡ ਹੋਣਾ ਚਾਹੀਦਾ ਕਿ ਹਾਲੇ ਤੱਕ ਮਿਡਲ ਈਸਟ ਦੇ ਵਿੱਚ ਇਸ ਤਰ੍ਹਾਂ ਦੀ ਕੌਨਫਲਿਕਟ ਹੈਗੀ। ਇਸ ਚੀਜ਼ 'ਤੇ ਸਾਨੂੰ ਹਿਸਟੋਰੀਕਲ ਅਤੇ ਕਰੰਟ ਕੰਟੈਕਸਟ ਦੇਣ ਲਈ ਸਾਨੂੰ ਜੁਆਇਨ ਕਰ ਰਿਹਾ ਪੰਜਾਬ ਯੂਨੀਵਰਸਿਟੀ ਤੋਂ ਪ੍ਰੋਫੈਸਰ ਮੁਹੰਮਦ ਖਾਲਿਦ। ਪ੍ਰੋਫੈਸਰ ਖਾਲਿਦ, ਤੁਸੀਂ ਸਾਨੂੰ ਸੈਟਲਮੈਂਟਸ ਬਾਰੇ ਦੱਸਿਆ, ਇਹ ਜੋ ਸੈਟਲਮੈਂਟਸ ਹੈਗੀ ਕਿਸ ਤਰ੍ਹਾਂ ਇਹਨਾਂ ਨੂੰ ਇੱਕ ਸਟ੍ਰੈਟੇਜਿਕ ਤੌਰ 'ਤੇ ਵੱਖ ਵੱਖ ਏਰੀਆਜ਼ ਵਿੱਚ ਵਸਾਇਆ ਗਿਆ, ਇਹਨਾਂ ਦੀ ਜੋ ਐਕਸਪੈਂਸ਼ਨ ਰਹੀ ਹੈ ਪਿਛਲੇ 50 ਸਾਲਾਂ ਦੇ ਵਿੱਚ, ਕੀ ਉਹਨਾਂ ਨੇ ਅਕੋਮਪਲਿਸ਼ ਕੀਤਾ ਅਤੇ ਕਿਸ ਤਰ੍ਹਾਂ ਜੋ ਅਰਬ ਪਾਪੂਲੇਸ਼ਨਸ ਹੈਗੀ ਮਿਡਲ ਈਸਟ ਦੇ ਵਿੱਚ ਉਹਨਾਂ ਨੂੰ ਮਿਨੀਮਾਈਜ਼ ਅਤੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਤੰਗੀ ਦੇਣ ਲਈ ਇਹਨਾਂ ਸੈਟਲਮੈਂਟਸ ਨੂੰ ਵਸਾਇਆ ਗਿਆ, ਅਤੇ ਜੋ ਦੁਨੀਆ ਦੀ ਸੁਪਰ ਪਾਵਰਸ ਹਨ ਖਾਸ ਕਰਕੇ ਯੂਨਾਈਟਿਡ ਸਟੇਟਸ, ਉਹਨਾਂ ਨੇ ਇਸ ਚੀਜ਼ ਨੂੰ ਕੰਡੋਨ ਕੀਤਾ, ਇਸ ਚੀਜ਼ ਨੂੰ ਸਪੋਰਟ ਕੀਤਾ ਸੋ ਫਾਰ। ਯੂ ਨੋ, ਆਈ ਡੂ ਵਾਂਟ ਟੂ ਆਸਕ ਯੂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਊ ਯੂ ਥਿੰਕ ਦਿਸ ਇਜ਼ ਗੋਇੰ ਟੂ ਚੇਂਜ, ਬਿਕੋਜ਼ ਭਾਵੇਂ ਪ੍ਰੈਜ਼ੀਡੈਂਟ ਟਰੰਪ ਨੇ ਆਪਣੀ ਸਪੋਰਟ ਇਜ਼ਰਾਈਲ ਪਿੱਛੇ ਜ਼ਰੂਰ ਪਾਈ ਸੀ, ਵੀ ਹੈਵ ਅ ਨਿਊ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਬਾਈਡਨ, ਐਂਡ ਆਈਡ ਲਾਈਕ ਟੂ ਆਸਕ ਯੂ ਕਿ ਤੁਹਾਨੂੰ ਕੀ ਲੱਗਦਾ, ਭਾਵੇਂ ਉਹ ਇੰਡੀਆ ਵਾਲੇ ਪਾਸੇ ਹੋਏ, ਯੂ ਐਸ ਵਾਲੇ ਪਾਸੇ ਹੋਏ, ਬਟ ਬਿਫੋਰ ਦੈਟ ਅੱਜ ਖਬਰਾਂ ਦੇ ਵਿੱਚ ਸ਼ੇਖ ਜਰਾ ਦਾ ਨਾਮ ਬਹੁਤ ਸੁਣਨ ਨੂੰ ਮਿਲ ਰਿਹਾ। ਇਹ ਵੀ ਇੱਕ ਏਰੀਆ ਹੈਗਾ ਜਿੱਥੇ ਅਰਬ ਫੈਮਿਲੀਜ਼ ਵੱਸਦੀਆਂ, ਬਟ ਉਹਨਾਂ ਨੂੰ ਤਾਂ ਇਹ ਲੈਂਡ, ਉਹਨਾਂ ਨੂੰ ਤਾਂ ਇਹ ਏਰੀਆ ਦਿੱਤਾ ਗਿਆ ਸੀ ਕਿ ਤੁਸੀਂ ਇੱਥੇ ਰਹਿ ਸਕਦੇ ਹੋ, ਅਤੇ ਅੱਜ ਸ਼ੇਖ ਜਰਾ ਨੂੰ ਲੈ ਕੇ ਕੀ ਕੌਨਫਲਿਕਟ ਪੈਦਾ ਹੋ ਰਹੀ ਹੈ, ਕਿਉਂ ਉਹ ਜੋ ਪਰਿਵਾਰ ਹਨ, ਉਹ ਜੋ ਅਰਬ ਪਰਿਵਾਰ ਹਨ, ਉਹਨਾਂ ਨੂੰ ਇਵਿਕਟ, ਉਹਨਾਂ ਨੂੰ ਉਸ ਲੈਂਡ ਤੋਂ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ ਅੱਜ?
यस देखो इदा हैगा जिहड़ा शेख जरा है ना ये जिहड़ा एरिया हैगा ये एक बहुत मशहूर मुस्लिम जरनैल होया जिन्हें कि पैलेस्टीन नू रीकैप्चर किया सीगा। हिज नेम वाज सलादीन। ही इज़ अ वेरी फेमस नेम इन द हिस्ट्री ऑफ पैलेस्टाइन एंड अरब्स। तो वह फिजिशियन सीगा शेख जरा, जिदे नाँ ते उदा उत्थे मकबरा भी है, उस करके शेख जरा दा वो एरिया कहा जाता है। गल हैगी है भी जिस वेले तुसी यरूशलम नू देखते हो, यरूशलम की तकरीबन 9 लाख की आबादी हैगी है, जिद 60% ज्यूज है, 36-40% जिहड़े हैगे मुस्लिम्स हैं, बाकी 2% क्रिश्चन है, बाकी दूसरे हैं। और एक हैगा वैसटर्न यरूशलम, एक हैगा ईस्टर्न यरूशलम। ईस्टर्न यरूशलम जिहड़ा सीगा वो 67 दी वार दे विच लेता इजराइल ने, वैसट यरूशलम जिहड़ा सीगा वो 73 दी वार दे विच, उस दे बाद कट्ठे हो गए। एक हैगा ओल्ड सिटी जिहड़ा वॉल्ड सिटी है, ये एक अपने सीगा खलीफा सुलेमान उन्हें ये बनाया सीगा एरिया। जिथे तक सवाल है शेख जरा दा, जिस वेले 60-73 दी वॉर के बाद ये एरिया सारा कैप्चर कर लिया इजराइल ने, 67 दे विच ही कुछ ये लोग जिहड़े सीगे वो यरूशलम दे कुछ एरिया दे विचों जिहड़े इजराइल दे कब्जे चले गए, उन्हां तों उठ के ये शेख जरा जाके बस गए। अच्छा जी। ये एरिया जिहड़ा सीगा ये ज़्यादातर जिन्हों कहते एलीट कलोनी बन गई, पैलेस्टीनियन मैक्सिमम उत्थे रहिंदे, और इट वर्कड एज ए नो मैन लैंड फॉर ए लॉन्ग टाइम बिटवीन ईस्टर्न यरूशलम एंड वैसटर्न यरूशलम, ये जिहड़ा शेख जरा दा एरिया। लेकिन इजराइल ने उहदे नाल ही एडजस्टेंट टू दैट सैटलमेंटा अपनिया शुरू करती। जिस वेले सैटलमेंटा शुरू हुई उत्थे प्रॉपर्टी दे डिस्प्यूट शुरू हो गए, प्रॉपर्टी के डिस्प्यूट सैटलर्स दे विच ते पैलेस्टीनियंस दे विच। और इजराइल द स्टेट, स्टेट दी पावर, पुलिस, उत्थे दी जिहड़ी लीगल सिस्टम है वो सपोर्ट कर रहा सीगा कि इन्हां दी सैटलर्स दी सपोर्ट कर रहा, जिहदी वजह करके सैटलर्स जिहड़े सीगे अगे वधदे चले गए। जिहड़ा इस वेले फ्लैश पॉइंट होया है वो ही होया कि 5 या 6 परिवार पैलेस्टीन दे पैलेस्टीनियंस दे उत्थे रह रहे सीगे। फिर 1982 दे विच एक लॉ लीगल फैसला होया कि लोग जब तक इतने किराया देंदे रहेंगे, उन्होंने किराएदार बनाता भी किराया देंदे रहेंगे जब तक उस वेले तक रहेंगे इतने, वो किराया देंदे रहे, लेकिन वो होर अगे वधदे चले गए जिहड़े सैटलर सीगे। उस तों बाद दे वेंट टू द कोर्ट, जिहड़े पैलेस्टीनियन सीगे कोर्ट दे विच नैचुरली उन्होंने अगेंस्ट फैसला हो गया, दे वेंट टू द हाई कोर्ट, हाई कोर्ट ਦੇ ਵਿੱਚ ਉਹ ਉਹਨਾਂ ਨੇ ਵੀ ਉਹਨਾਂ ਨੇ ਰਿਜੈਕਟ ਕਰਤੀ ਅਪੀਲ। ਫਿਰ ਉਹਨਾਂ ਨੇ ਕਿਹਾ ਵੀ ਨਹੀਂ ਜੀ, ਤਿੰਨ ਜੱਜ ਬੈਂਚ ਨਹੀਂ, 5 ਜੱਜ ਬੈਂਚ ਹੋਣਾ ਚਾਹੀਦਾ ਹਾਈ ਕੋਰਟ ਦਾ, ਉਹਨਾਂ ਨੇ ਉਹ ਵੀ ਰਿਜੈਕਟ ਕਰਤਾ। ਹੁਣ ਉਹ ਮਾਮਲਾ ਸੁਪਰੀਮ ਕੋਰਟ ਚਲਾ ਗਿਆ, ਤਾਂ ਹੁਣ ਉਹਨਾਂ ਦੀ ਐਵਿਕਸ਼ਨ ਸ਼ੁਰੂ ਹੋ ਗਈ। ਜਨਵਰੀ ਤੋਂ ਪਹਿਲਾਂ ਐਵਿਕਸ਼ਨ ਹੋਣੀ ਹੈ, ਐਵਿਕਸ਼ਨ ਜਿਸ ਵੇਲੇ ਦੇ ਪ੍ਰੋਸੈਸ ਸ਼ੁਰੂ ਹੋਇਆ ਉਹਨਾਂ ਨੇ ਰਿਜੈਂਟਮੈਂਟ ਕੀਤੀ। ਉਹਨਾਂ ਦੀ ਸਪੋਰਟ ਦੇ ਵਿੱਚ ਜਿਹੜੀ ਪੈਲੇਸਟੀਨੀਅਨ ਪਾਪੂਲੇਸ਼ਨ ਆ ਉਹ ਵੀ ਆ ਗਈ ਇਹਦੀ ਯਰੂਸ਼ਲਮ ਦੀ। ਉਹਨਾਂ ਨੂੰ ਪਤਾ ਹੈ ਕਿ ਅੱਜ ਇਹ ਉੱਠੇ ਨੇ ਕੱਲ ਨੂੰ ਹੋਰ ਉਠਾਉਣਗੇ, ਇਹ ਹੌਲੀ ਹੌਲੀ ਅੱਗੇ ਵੱਧ ਕੇ ਅਲਟੀਮੇਟਲੀ ਜਿਹੜਾ ਹੈਗਾ ਸਾਰੇ ਯਰੂਸ਼ਲਮ ਤੇ ਕਬਜ਼ਾ ਕਰਨਗੇ। ਉਹ ਜਿਹੜੀ ਰੈਜ਼ਿਸਟੈਂਸ ਹੈ ਉਹਦੀ ਵਜ੍ਹਾ ਕਰਕੇ ਹੀ ਇਹ ਫਲੈਸ਼ ਪੁਆਇੰਟ ਬਣਿਆ, ਔਰ ਉਹਦਾ ਲੀਗਲ ਪਹਿਲੂ ਵੀ ਹੈ, ਔਰ ਉਹਦਾ ਜਿਹੜਾ ਹੈਗਾ ਇਹ ਪਹਿਲੂ ਵੀ ਹੈ ਕਿ ਸੈਟਲਰ ਜਿਹੜੇ ਹੈਗੇ ਆ ਦੇ ਵਾਂਟ ਕੇ ਕਿਸੇ ਤਰੀਕੇ ਦੇ ਨਾਲ ਇੱਕ ਇੱਕ ਦੋ ਦੋ ਕਰਕੇ ਹੀ ਚਾਹੇ ਅੱਗੇ ਵਧੀਏ, ਅੱਗੇ ਵੱਧ ਵੱਧ ਕੇ ਅਸੀਂ ਏਰੀਆ ਸਾਰਾ ਜਿਹੜਾ ਹੈਗਾ ਸ਼ੇਖ ਜਰਾ ਦਾ, ਜਿਹੜਾ ਕਿ ਇੱਕ ਤਰ੍ਹਾਂ ਬੜੇ ਇੰਪੋਰਟੈਂਟ ਏਰੀਆ ਹੈਗਾ ਉੱਥੇ ਈਸਟ ਤੇ ਵੈਸਟ ਯਰੂਸ਼ਲਮ ਦੇ ਵਿਚਾਲੇ, ਉਹਨੂੰ ਅਸੀਂ ਹੌਲੀ ਹੌਲੀ ਕੈਪਚਰ ਕਰ ਲਾਂਗੇ। ਵਾਂਸ ਅਗੇਨ ਯੂ ਨੋ ਇਹ ਜੋ ਸੈਟਲਮੈਂਟਸ ਹੈਗੀ ਇਹਨਾਂ ਦੀ ਜੋ ਜੀਓਗ੍ਰਾਫਿਕਲ ਲੋਕੇਸ਼ਨ ਹੈਗੀ ਇਹ ਇੱਕ ਸਟ੍ਰੈਟੇਜਿਕ ਤੌਰ ਤੇ ਚੁਣੀ ਗਈ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਯਹੂਦੀਆਂ ਦਾ ਇੱਕ ਮੈਂ ਇਹ ਪੜ੍ਹ ਰਹੀ ਸੀ ਇੱਕ ਉਹਨਾਂ ਦਾ ਟੈਕਟਿਕ ਹੁੰਦਾ ਕਿ ਅਗਰ ਇਟਸ ਅ ਫੈਕਟ ਆਫ ਲੈਂਡ ਕਿ ਤੁਸੀਂ ਅਗਰ ਕਿਸੇ ਥਾਂ ਤੇ ਜਾ ਕੇ ਉੱਥੇ ਆਪਣੀ ਪਰਮਨੈਂਟ ਕੋਈ ਚੀਜ਼ ਬਣਾ ਲਓ ਕਿ ਤੁਹਾਨੂੰ ਉੱਥੋਂ ਕੋਈ ਕੱਢ ਨਹੀਂ ਸਕਦਾ। ਸੋ ਜੋ ਸੈਟਲਮੈਂਟਸ ਦਾ ਖਾਸ ਕਰਕੇ ਇਹੋ ਜਿਹੀ ਚੀਜ਼ ਹੈਗੀ ਭਾਵੇਂ ਉਹ ਇੱਕ ਇੱਕ ਦੋ ਦੋ ਕਰਕੇ ਹੋਏ, ਇਟ ਸੀਮਸ ਦੈਟਸ ਵਟ
is happening, right? But professor, you know, once again, jo is the subject which mahir nahi hai jis tarah tusi ho, una layi tusi please sanu ek bari fir dasso ki a cheez jo matlab 100 to vadh saalan to chaldi aa rahi hai modern history vich sanu kinne wari har 10 saal eh lagda hai ki is tarah di vaddi conflict hundi hai ki is conflict ਅੱਜ ਦੀ ਡੇਟ ਦੇ ਵਿੱਚ ਜੋ ਹੋ ਰਹੀ ਹੈ ਕੋਈ ਵੱਖਰਾ ਤੁਹਾਨੂੰ ਐਲੀਮੈਂਟ ਦਿਸਦਾ ਹੈ ਕਿ ਇਟਸ ਸਮਥਿੰਗ ਅਬਾਊਟ ਇਟ ਇਜ਼ ਡਿਫਰੈਂਟ ਦਿਸ ਟਾਈਮ ਜਾਂ ਤੁਹਾਨੂੰ ਲੱਗਦਾ ਕਿ ਇਹ ਚੀਜ਼ ਇਸ ਤਰ੍ਹਾਂ ਹੀ ਅੱਗੇ ਵਧੂਗੀ ਕਿ ਇਹਨਾਂ ਦੇ ਹਰ 5 7 10 ਸਾਲਾਂ ਦੇ ਵਿੱਚ ਇਹ ਚੀਜ਼ ਹੋਣੀ ਹੋਣੀ ਹੈ ਦੇਖੋ ਇਦਾਂ ਹੈ ਕਿ ਵਰਲਡ ਦੇ ਵਿੱਚ ਸਭ ਤੋਂ ਖਤਰਨਾਕ ਜਿਹੜੇ ਫਲੈਸ਼ ਪੁਆਇੰਟਸ ਹੈ ਜਿੱਥੋਂ ਕਿਹਾ ਜਾਂਦਾ ਹੈ ਕਿ ਵਰਲਡ ਵਾਰ ਵੀ ਸ਼ੁਰੂ ਹੋ ਸਕਦੀ ਹੈ ਜਿੱਥੋਂ ਕਿਹਾ ਜਾਂਦਾ ਹੈ ਕਿ ਮੇਜਰ ਰੀਜਨਲ ਕਨਫਲਿਕਟ ਹੋ ਸਕਦਾ ਹੈ ਉਹਨਾਂ ਵਿੱਚੋਂ ਜਿਹੜਾ ਯਰੂਸ਼ਲਮ ਦਾ ਕਨਫਲਿਕਟ ਹੈ ਉਹ ਇੱਕ ਮੇਜਰ ਕਨਫਲਿਕਟ ਹੈ ਔਰ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਹਮੇਸ਼ਾ ਹੀ ਇਜ਼ਰਾਈਲ ਦਾ ਪਲੜਾ ਭਾਰੀ ਰਿਹਾ ਬਿਕੋਜ਼ ਇਟ ਇਜ਼ ਸਪੋਰਟਡ ਐਵਰੀਵੇਅਰ ਐਨੀਵੇਅਰ ਦੇ ਵੈਸਟਰਨ ਪਾਵਰਸ ਜਿਹੜੀਆਂ ਹੈਗੀਆਂ ਈਵਨ ਅਮੈਰੀਕਾ ਉਹਨਾਂ ਨੂੰ ਸਪੋਰਟ ਕਰਦਾ ਹੈ ਅਮੈਰੀਕਾ ਦੀ ਕੋਈ ਮਾਈਲਡਲੀ ਸਪੋਰਟ ਕਰਦਾ ਹੈ ਕੋਈ ਜਿਵੇਂ ਟਰੰਪ ਪੂਰਾ ਸਪੋਰਟ ਕਰਦੇ ਸੀਗੇ ਲੇਕਿਨ ਉਹ ਜਿਹੜਾ ਸਪੋਰਟ ਜ਼ਰੂਰ ਰਹਿੰਦੀ ਹੈ ਜਿਹਦੀ ਵਜ੍ਹਾ ਕਰਕੇ ਇਜ਼ਰਾਈਲ ਦੇ ਹੌਸਲੇ ਜਿਹੜੇ ਹੈਗੇ ਆ ਪੂਰੇ ਬੁਲੰਦ ਹੈ ਔਰ ਜਿਸ ਤਰੀਕੇ ਦੇ ਨਾਲ ਅਮੈਰੀਕਾ ਦੀ ਵਸਾਤਤ ਦੇ ਨਾਲ ਯੂ ਏ ਈ ਦੇ ਨਾਲ ਵੀ ਉਹਨਾਂ ਦੇ ਰਿਲੇਸ਼ਨਸ ਬਣ ਗਏ ਹੈ ਇਜ਼ਰਾਈਲ ਦੇ ਅਰਬ ਜਿਹੜੇ ਹੈਗੇ ਆ ਉਹ ਵੀ ਥੋੜ੍ਹੇ ਸਬਡਿਊਡ ਹੈ ਬਿਕੋਜ਼ ਦੇ ਨੋ ਕਿ ਦੇ ਕਾਂਟ ਗੋ ਇਨ ਵਾਰ ਅਗੇਂਸਟ ਇਜ਼ਰਾਈਲ ਉਹਨਾਂ ਨੂੰ ਸਾਰਾ ਪਤਾ ਲੇਕਿਨ ਅੱਜ ਦਾ ਜਿਹੜਾ ਇਸ ਵੇਲੇ ਦਾ ਕਨਫਲਿਕਟ ਹੈ ਇਸ ਕਨਫਲਿਕਟ ਦੇ ਦੋ ਪਹਿਲੂ ਹੈ ਅਸ਼ਮਿਤਾ ਜੀ ਜੀ ਇੱਕ ਪਹਿਲੂ ਜਿਹੜਾ ਹੈਗਾ ਉਹ ਹੈਗਾ ਕਿ ਇਹ ਸੈਟਲਮੈਂਟ ਦੀ ਵਜ੍ਹਾ ਕਰਕੇ ਜਿਹੜੀ ਉੱਥੇ ਟੈਨਸ਼ਨਸ ਹੋਈਆਂ ਜਿਹੜੀ ਕਿ ਸ਼ੇਖ ਜਰਾ ਦੀ ਸੈਟਲਮੈਂਟ ਹੈ ਦੂਸਰਾ ਇਹਦੇ ਨਾਲ ਇੱਕ ਹੋਰ ਵੀ ਚੀਜ਼ ਹੈ ਜਿਹਦੀ ਵਜ੍ਹਾ ਕਰਕੇ ਉੱਥੇ ਟੈਨਸ਼ਨ ਅੱਜ ਹੈਗੀ ਹੈ ਉਹ ਹੈਗੀ ਹੈ ਕਿ ਜਿਸ ਵੇਲੇ ਰਮਜ਼ਾਨ ਦਾ ਮਹੀਨਾ ਸ਼ੁਰੂ ਹੋਇਆ ਜੀ ਉਸ ਵੇਲੇ ਜਿਹੜਾ ਮਸਜਿਦ ਅਲ ਅਕਸਾ ਦਾ ਜਿਹੜਾ ਟੈਂਪਲ ਮਾਊਂਟ ਹੈ ਉਹਦੇ ਵਿੱਚ ਇਜ਼ਰਾਈਲੀਆਂ ਨੇ ਜਾ ਕੇ ਉੱਥੇ ਪ੍ਰੇਅਰ ਕਰਨੀ ਸ਼ੁਰੂ ਕਰਤੀ ਉਹ ਜਿਹੜੀ ਪ੍ਰੇਅਰ ਕਰਨੀ ਜਿਸ ਵੇਲੇ ਸ਼ੁਰੂ ਕੀਤੀ ਇਟ ਵਾਜ਼ ਅਪੋਜ਼ਡ ਬਾਈ ਦਾ ਪੈਲਸਟੀਨੀਅਨ ਪੈਲਸਟੀਨੀਅਨ ਸੋਚਦੇ ਆ ਕਿ ਮਸਜਿਦ ਅਲ ਅਕਸਾ ਜਿਹੜੀ ਕਿ ਥਰਡ ਇੰਪੋਰਟੈਂਟ ਸ਼ਰਾਈਨ ਹੈਗੀ ਆ ਇਸਲਾਮ ਦੀ ਉਹਦੇ ਉੱਪਰ ਵੀ ਇਹਨਾਂ ਨੇ ਹੌਲੀ ਹੌਲੀ ਕਬਜ਼ਾ ਕਰ ਲੈਣਾ ਉਹਨਾਂ ਨੇ ਉਹਨੂੰ ਅਪੋਜ਼ ਕੀਤਾ ਇਜ਼ਰਾਈਲੀ ਅਥਾਰਟੀਜ਼ ਨੇ ਉਹਨਾਂ ਦੇ ਜਿਹੜੇ ਅਜ਼ਾਨ ਦਨ ਰੈਜ਼ਿਸਟੈਂਸ ਚੱਲ ਰਹੀ ਹੈ ਪੈਲਸਟੀਨੀਅਨ ਵੱਲੋਂ ਕਿ ਅਸੀਂ ਮਸਜਿਦੁਲ ਦੇ ਵਿੱਚ ਉਹ ਕਹਿੰਦੇ ਪ੍ਰੇਅਰ ਫਾਰ ਐਵਰੀਬਾਡੀ ਈਵਨ ਕ੍ਰਿਸਚੀਅਨਸ ਬਿਯੋਨ ਜਿਊਜ਼ ਬਿਯੋਨ ਪੈਲਸਟੀਨੀਅਨਸ ਕਹਿੰਦੇ ਕਿ ਨਹੀਂ ਇਹ ਸਾਡੀ ਥਰਡ ਇੰਪੋਰਟੈਂਟ ਸ਼ਰਾਈਨ ਹੈਗੀ ਹੈ ਇਹਦੇ ਵਿੱਚ ਤੁਸੀਂ ਨਹੀਂ ਆ ਸਕਦੇ ਜੀ ਇਹਦੇ ਵਿੱਚ ਜਿਹੜੀ ਹੈਗੀ ਹੈ ਕਿਉਂਕਿ ਜਿਹੜਾ ਯਰੂਸ਼ਲਮ ਹੈ ਇਟ ਇਜ਼ ਸਪ੍ਰਿੰਕਲਡ ਬਾਈ ਡਿਫਰੈਂਟ ਕਾਈਂਡ ਆਫ ਚਰਚਸ ਐਂਡ ਹੋਲੀ ਪਲੇਸਿਸ ਵਿਚ ਇਜ਼ ਵੈਰੀ ਵੈਰੀ ਇੰਪੋਰਟੈਂਟ ਫੋਰ ਐਗਜ਼ਾਮਪਲ ਵੇਲਿੰਗ ਵਾਲ ਜਿਹੜੀ ਹੈਗੀ ਹੈ ਹਾਂਜੀ ਜਿੱਥੇ ਯਹੂਦੀ ਜਾ ਕੇ ਰੋਂਦੇ ਆ ਕਿਉਂਕਿ ਹਰ ਇੱਕ ਕੋਈ ਵੱਡਾ ਵਰਲਡ ਲੀਡਰ ਉੱਥੇ ਜਾ ਕੇ ਆਪਣੀ ਮਤਲਬ ਰਿਸਪੈਕਟ ਪੇ ਕਰਦਾ ਹੈ ਕਰਦੇ ਆ ਇਸੇ ਤਰੀਕੇ ਦੇ ਨਾਲ ਉੱਥੇ ਜਿਹੜਾ ਹੈਗਾ ਕਈ ਚਰਚਸ ਹੈ ਡੋਮ ਆਫ ਰੌਕ ਹੈ ਗੋਲਡਨ ਟਰਮ ਹੈ ਜਿੱਥੇ ਰੈਜ਼ਰੈਕਸ਼ਨ ਹੋਈ ਸੀ ਪ੍ਰੋਫੈਸਰ ਇਹ ਸਾਰੀਆਂ ਜਿਹੜੀਆਂ ਏਰੀਆਸ ਹੈ ਇਟਸ ਯੂ ਨੋ ਜੀ ਜੀ ਵਾਂਸ ਅਗੇਨ ਯੂ ਨੋ ਆਈ ਹੈਵ ਟੂ ਵੰਡਰ ਇੱਥੇ ਸਾਨੂੰ ਜ਼ਰੂਰ ਇਹ ਪੁੱਛਣਾ ਚਾਹੀਦਾ ਹੈ ਕਿ ਵਾਂਸ ਅਗੇਨ ਯੂ ਨੋ ਇਹ ਚੀਜ਼ ਭਾਵੇਂ ਚੱਲਦੀ ਆ ਰਹੀ ਹੈ ਸਮਥਿੰਗ ਜਿੱਦਾਂ ਕਹਿੰਦੇ ਨਾ ਲਾਈਕ ਕੋਈ ਟਾਈਡ ਟਰਨ ਹੋ ਰਹੀ ਹੈ ਜਾਂ ਦੁਨੀਆ ਦੀ ਜੋ ਸੁਪਰ ਪਾਵਰਸ ਹਨ ਜੋ ਵਰਲਡ ਲੀਡਰਸ ਹਨ ਵੱਡੀ ਗਵਰਨਮੈਂਟਸ ਹਨ ਉਹਨਾਂ ਨੂੰ ਇਸ ਵਾਰੀ ਕੁਛ ਵੱਖਰਾ ਕਰਨਾ ਚਾਹੀਦਾ ਤਾਂ ਕਿ ਇੱਥੇ ਟਾਈਡ ਟਰਨ ਹੋਏ ਇਹਦੇ ਬਾਰੇ ਗੱਲ ਕਰਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਪ੍ਰੋਫੈਸਰ ਖਾਲਿਦ ਕਿੱਥੇ ਨਾ ਜਾਓ ਵਿਊਰਸ ਕਿੱਥੇ ਨਾ ਜਾਓ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ ਗੱਲ ਹੋ ਰਹੀ ਹੈ ਪੈਲਸਟਾਈਨ ਇਜ਼ਰਾਈਲ ਕਨਫਲਿਕਟ ਦੀ ਅੱਜ ਦੀ ਡੇਟ ਦੇ ਵਿੱਚ ਕਿੰਨੀ ਜ਼ਿਆਦਾ ਕੈਜੂਅਲਟੀਜ਼ ਡਜ਼ਨਸ ਹੈਵ ਬਿਨ ਕਿਲਡ ਅਤੇ ਬੋਮਿੰਗ ਹਲੇ ਵੀ ਚੱਲ ਰਹੀ ਹੈ ਇਹ ਕਨਫਲਿਕਟ ਕਿਸ ਤਰ੍ਹਾਂ ਐਸਕਲੇਟ ਹੋ ਰਹੀ ਹੈ ਅਤੇ ਕੀ ਮੈਂ ਕਹਾਂਗੀ ਥੋੜ੍ਹੀ ਜਿਹੀ ਆਪਾਂ ਸਰਫੇਸ ਨੂੰ ਸਕਰੈਚ ਕੀਤਾ ਕਿ ਕੀ ਬੈਕਗਰਾਊਂਡ ਹੈਗੀ ਇਸ ਕਨਫਲਿਕਟ ਦੀ ਕਿਉਂ ਇਹ ਸਾਨੂੰ ਬਾਰ ਬਾਰ ਇਸ ਏਰੀਆ ਦੇ ਵਿੱਚ ਇਹੋ ਜਿਹੀ ਅਹਿੰਸਾ ਵੇਖਣ ਨੂੰ ਮਿਲਦੀ ਹੈ ਬਟ
ਹੁਣ ਮੈਂ ਥੋੜ੍ਹੀ ਜਿਹੀ ਲੁਕਿੰਗ ਫੋਰਵਰਡ ਵਾਲੇ ਪਾਸੇ ਗੱਲ ਕਰਨਾ ਚਾਹੁੰਦੀ ਹਾਂ। ਸਾਨੂੰ ਜੁਆਇਨ ਕਰ ਰਹੇ ਹੈ ਇਸ ਚੀਜ਼ 'ਤੇ ਐਕਸਪਰਟ ਤੌਰ 'ਤੇ ਫਰੋਮ ਪੰਜਾਬ ਯੂਨੀਵਰਸਿਟੀ ਇਨ ਚੰਡੀਗੜ੍ਹ ਪ੍ਰੋਫੈਸਰ ਮੁਹੰਮਦ ਖਾਲਿਦ। ਪ੍ਰੋਫੈਸਰ ਖਾਲਿਦ, ਇਹ ਤੁਹਾਡੀ ਸਪੈਸ਼ਲਟੀ ਹੈਗੀ ਪੋਲੀਟੀਕਲ ਸਾਇੰਸ, ਜੀਓ ਪੋਲੀਟਿਕਸ, ਮਿਡਲ ਈਸਟ, ਖਾਸ ਕਰਕੇ ਇਹ ਜੋ ਰੀਜਨ ਹੈਗਾ, ਇਹਦਾ ਜੋ ਇਤਿਹਾਸ ਰਿਹਾ ਹੈ, ਯੂ ਐਕਸਪਲੇਨਡ ਇਟ ਸੋ ਵੈਲ, ਥੈਂਕ ਯੂ ਸੋ ਮੱਚ। ਬਟ ਪ੍ਰੋਫੈਸਰ, ਯੂ ਨੋ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਪਾਂ ਵੱਖਰਾ ਐਕਸਪੈਕਟ ਕਰ ਸਕਦੇ, ਮੈਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਰਾਈਟ? ਬਿਕੋਜ਼ ਦੇਰ ਆਰ ਸਰਟਨ ਥਿੰਗਸ, ਕੁਛ ਚੀਜ਼ਾਂ ਡੈਫੀਨੇਟਲੀ ਡਿਫਰੈਂਟ ਹੈਗੀਆਂ। ਯੂਨਾਈਟਿਡ ਸਟੇਟਸ ਦੇ ਵਿੱਚ ਇੱਕ ਨਵਾਂ ਪ੍ਰੈਜ਼ੀਡੈਂਟ ਹੈ, ਪੂਰੀ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਪ੍ਰੋਟੈਸਟਸ ਸਾਨੂੰ ਪਿਛਲੇ ਸਾਲ ਵਿੱਚ ਵੇਖਣ ਨੂੰ ਮਿਲੀਆਂ, ਲੋਕ ਸੋਸ਼ਲੀ ਬਹੁਤ ਐਕਟਿਵ ਹੈ, ਭਾਵੇਂ ਉਹ ਸੋਸ਼ਲ ਮੀਡੀਆ 'ਤੇ ਹੋਏ, ਭਾਵੇਂ ਇਨ ਪਰਸਨ, ਖਾਸ ਕਰਕੇ ਯੂਥ, ਸੋ ਮਾਹੌਲ ਵੱਖਰਾ ਡੈਫੀਨੇਟਲੀ ਲੱਗਦਾ। ਬਟ ਤੁਸੀਂ ਇੱਕ ਹਿਸਟੋਰੀਅਨ ਦੇ ਤੌਰ 'ਤੇ ਸਾਨੂੰ ਬਿਹਤਰ ਦੱਸ ਸਕਦੇ ਹੋ ਕਿ ਇਹਦੇ ਵਿੱਚ ਕੁਝ ਵੱਖਰਾ ਹੈਗਾ ਜਾਂ ਨਹੀਂ। ਆਈ ਗੈਸ ਮਾਈ ਫਰਸਟ ਕੁਐਸਚਨ ਇਜ਼, ਜੋ ਇੰਟਰਨੈਸ਼ਨਲ ਕਮਿਊਨਿਟੀ ਹੈ, ਰਾਈਟ, ਉਹਨਾਂ ਨੂੰ ਕਿਸ ਤਰ੍ਹਾਂ ਰਿਸਪੋਂਡ ਕਰਨਾ ਚਾਹੀਦਾ? ਮੈਂ ਚਾਹਾਂਗੀ ਤੁਸੀਂ ਦੋ ਵੱਡੇ ਐਕਟਰਸ ਦੀ ਸਾਨੂੰ ਇੱਥੇ ਗੱਲ ਦੱਸੋ, ਇੱਕ ਪਾਸੇ ਯੂਨਾਈਟਿਡ ਸਟੇਟਸ, ਇੱਕ ਪਾਸੇ ਇੰਡੀਆ, ਰਾਈਟ? ਬਿਕੋਜ਼ ਜਿਸ ਤਰ੍ਹਾਂ ਤੁਸੀਂ ਕਿਹਾ, ਇੰਡੀਆ ਵੀ ਇਸ ਚੀਜ਼ ਦੇ ਵਿੱਚ, ਉਹਨਾਂ ਦੀ ਵੀ ਮਤਲਬ ਵੇ ਇਨ ਹੋਣੀ ਚਾਹੀਦੀ ਹੈ, ਰਾਈਟ? ਸੋ ਤੁਹਾਡੇ ਖਿਆਲ 'ਚ ਹਾਊ ਸ਼ੁੱਡ ਦੀਜ਼ ਟੂ ਬਿਗ ਕੰਟਰੀਜ਼ ਬੀ ਰਿਸਪੋਂਡਿੰਗ? ਦੇਖੋ, ਅਮੈਰੀਕਾ ਜਿਹੜਾ ਹੈਗਾ, ਉਹਦੀ ਤਾਂ ਸਪੋਰਟ ਵੀ ਆਲ ਨੋ, ਐਵਰੀਬਾਡੀ ਨੋਜ਼ ਕਿ ਉਹ ਤਾਂ ਜਿਹੜੀ ਹੈਗੀ ਆ ਇਜ਼ਰਾਇਲ ਦੇ ਨਾਲ ਰਹਿਣੀ ਹੈ। ਦੂਸਰੇ ਪਾਸੇ ਉੱਥੇ ਜਿਹੜੇ ਐਕਟਰਸ ਹੈਗੇ ਆ, ਸਾਊਦੀ ਅਰੇਬੀਆ ਹੈ ਜਾਂ ਟਰਕੀ ਹੈ ਜਾਂ ਈਰਾਨ ਹੈ। ਹੁਣ ਈਰਾਨ ਦੇ ਉੱਪਰ ਇਜ਼ਰਾਇਲ ਅਟੈਕ ਕਰਦਾ ਰਹਿੰਦਾ ਹੈ, ਉਹਨਾਂ ਦੇ ਕਈ ਸਾਇੰਟਿਸਟ ਵੀ ਉਹ ਕਹਿੰਦੇ ਸਾਡੇ ਭਾਰਤ 'ਤੇ, ਔਰ ਈਰਾਨ ਜਿਹੜਾ ਹੈਗਾ ਉਹ ਕਈ ਤਨਜ਼ੀਮਾਂ ਨੂੰ ਜਿਹੜੀਆਂ ਕਿ ਲੈਬਨਾਨ ਦੇ ਵਿੱਚ ਐਂਟੀ ਇਜ਼ਰਾਈਲ ਕੰਮ ਕਰ ਰਹੀਆਂ ਜਾਂ ਪੈਲਸਟੀਨੀਅਨ ਦੇ ਵਿੱਚ ਹੈ, ਉਹਨਾਂ ਨੂੰ ਸਪੋਰਟ ਕਰ ਰਿਹਾ। ਹੁਣ ਜਿਹੜਾ ਟਰਕਿਸ਼ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਕਿਹਾ ਕਿ ਜੀ ਆਪਾਂ ਸਾਰੇ ਇਕੱਠੇ ਹੋ ਜੇ, ਕਿਉਂਕਿ ਉਹਨਾਂ ਨੂੰ ਡਰ ਇਹ ਹੈਗਾ ਕਿ ਅੱਜ ਅਗਰ ਅਲਕਸਾ ਖਤਮ ਹੋ ਜਾਂਦੀ ਹੈ, ਕੱਲ੍ਹ ਨੂੰ ਇਹ ਮੱਕੇ ਅਤੇ ਮਦੀਨੇ ਵੱਲ ਤੁਰ ਪਣਗੇ, ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਪੂਰਾ ਹੋਇਆ। ਇਹ ਅਗਰ ਤਾਂ ਇਹ ਬਣੀ ਰਹਿੰਦੀ ਹੈ ਜਿਹੜੀ ਟੈਨਸ਼ਨ ਹੈ, ਔਰ ਜਿਸ ਤਰੀਕੇ ਦੇ ਨਾਲ ਦੋ ਧਿਰਾਂ ਜਿਹੜੀਆਂ ਹੈਗੀਆਂ 1948 ਤੋਂ ਬਾਅਦ ਇੱਕ ਦੂਸਰੇ ਦੇ ਅਗੇਂਸਟ ਖੜੀਆਂ ਨੇ, ਔਰ ਜਿਸ ਤਰੀਕੇ ਦੇ ਨਾਲ ਇਜ਼ਰਾਈਲ ਆਪਣੀ ਟੈਰੀਟੋਰੀਅਲ ਆਊਟਰੀਚ ਜਿਹੜੀ ਹੈਗੀ ਆ ਵਧਾਉਂਦਾ ਚੱਲਿਆ ਜਾ ਰਿਹਾ, ਅਗਰ ਤਾਂ ਇਜ਼ਰਾਈਲ 1967 ਦੇ ਮੈਪ ਨੂੰ ਲੈ ਕੇ ਜਿਹੜੇ ਜਿਹੜੇ ਏਰੀਆਜ਼ ਉਹਨਾਂ ਨੇ ਕੈਪਚਰ ਕੀਤੇ 1973 'ਚ ਕੀਤੇ, ਉਹਨਾਂ ਨੂੰ ਲੈ ਕੇ ਕਹੇ ਕਿ ਆਪਾਂ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਹਾਂ, ਵੀ ਆਰ ਏ ਰਿਐਲਿਟੀ ਇਨ ਦਿਸ ਰੀਜਨ, ਲੇਕਿਨ ਆਹ ਤੁਹਾਡੇ ਏਰੀਆਜ਼ ਅਸੀਂ ਵਾਪਸ ਕਰਦੇ ਹਾਂ ਅਤੇ ਆਪਾਂ ਪੀਸਫੁੱਲੀ ਰਹੀਏ। ਹੋ ਸਕਦਾ ਅਰਬ ਜਿਹੜੇ ਹੈਗੀਆਂ ਇਸ ਗੱਲ ਨੂੰ ਮੰਨਣ ਵਾਸਤੇ ਤਿਆਰ ਹੋ ਜਾਣ, ਕਿਉਂਕਿ ਟੂ ਬਾਏ ਪੀਸ ਐਟ ਦਿਸ ਮੂਮੈਂਟ ਐਂਡ ਪਰਮਾਨੈਂਟ ਪੀਸ। ਦੂਸਰੀ ਤਰਫ ਦੂਸਰੇ ਪਾਸੇ ਅਗਰ ਇਜ਼ਰਾਈਲ ਜਿਹੜਾ ਹੈਗਾ ਉਹ ਇਹਨਾਂ ਏਰੀਆਜ਼ ਦੇ ਉੱਪਰ ਇਸੇ ਤਰੀਕੇ ਦੇ ਨਾਲ ਕੰਮ ਕਰਦਾ ਚਲਾ ਜਾਏਗਾ, ਸੈਟਲਮੈਂਟਸ ਵਧਾਉਂਦਾ ਚਲਾ ਜਾਏਗਾ, ਪੈਲਸਟੀਨੀਅਨ ਏਰੀਆਜ਼ ਨੂੰ ਸਕੁਈਜ਼ ਕਰਦਾ ਚਲਾ ਜਾਏਗਾ, ਤਾਂ ਨੈਚੁਰਲੀ ਟੈਨਸ਼ਨਾਂ ਜਿਹੜੀਆਂ ਹੈਗੀਆਂ ਵਧਦੀਆਂ ਰਹਿਣਗੀਆਂ, ਔਰ ਪੈਲਸਟੀਨੀਅਨਸ ਨੂੰ ਚਾਹੇ ਮੋਰਲ ਸਪੋਰਟ ਹੋਵੇ, ਚਾਹੇ ਉਹ ਮਟੀਰੀਅਲ ਸਪੋਰਟ ਹੋਵੇ, ਉਹ ਅਰਬ ਵਰਲਡ ਦੇ ਉੱਪਰੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਿਲਦੀ ਰਹੇਗੀ। ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਇੰਡੀਆ ਦੀ, ਇੰਡੀਆ ਦੀ ਜਿੱਥੇ ਤੱਕ ਗੱਲ ਹੈਗੀ ਹੈ ਕਿ ਜਿਸ ਵੇਲੇ ਤੱਕ ਇੰਡੀਆ ਦੇ ਵਿੱਚ ਜਿਹੜੀ ਕਾਂਗਰਸ ਦੀ ਆਈਡੀਓਲੋਜੀ ਸੀਗੀ ਔਰ ਜਿਹੜੀ ਬੀਜੇਪੀ ਆਰ ਐਸ ਐਸ ਦੀ ਆਈਡੀਓਲੋਜੀ ਹੈ ਇਜ਼ਰਾਈਲ ਨੂੰ ਲੈ ਕੇ, ਬਿਲਕੁਲ ਡਾਇਮੈਟ੍ਰੀਕਲੀ ਆਪੋਜ਼ਿਟ ਹੈ। ਪੈਲਸਟੀਨੀਅਨ ਜਿਹੜਾ ਲੀਡਰ ਸੀਗਾ ਯਾਸਰ ਅਰਫਾਤ, ਪੀ ਐਲ ਓ ਦਾ, ਹੀ ਯੂਜ਼ ਟੂ ਬੀ ਗਿਵਨ ਰੈੱਡ ਕਾਰਪੇਟ ਵੈਲਕਮ ਇਨ ਡੈਲੀ ਜਿਸ ਵੇਲੇ ਕਾਂਗਰਸ ਦਾ ਰਾਜ ਸੀਗਾ ਇੰਦਰਾ ਗਾਂਧੀ ਵੇਲੇ ਅਤੇ ਹੋਰ, ਲੇਕਿਨ ਜਿਸ ਵੇਲੇ ਵੀ ਬੀਜੇਪੀ ਪਾਵਰ ਦੇ ਵਿੱਚ ਆਈ ਹੈ, ਚਾਹੇ ਉਹ ਅਟਲ ਬਿਹਾਰੀ ਵਾਜਪੇਈ ਦੀ ਗਵਰਨਮੈਂਟ ਹੋਵੇ, ਇਜ਼ਰਾਈਲ ਦੇ ਨਾਲ ਸਾਡੇ ਰਿਲੇਸ਼ਨ ਜਿਹੜੇ ਸੀਗੇ ਉਹ ਬਹੁਤ ਤੇਜ਼ੀ ਨਾਲ ਵਧੇ ਹੈ, ਔਰ ਖਾਸ ਤੌਰ ਪਰ ਐਂਡ ਨਰਿੰਦਰ ਮੋਦੀ ਬਿਕੇਮ ਦਾ ਫਸਟ ਪ੍ਰਾਈਮ ਮਿਨਿਸਟਰ ਟੂ ਵਿਜ਼ਿਟ ਇਜ਼ਰਾਈਲ, ਔਰ ਸਾਡੇ ਜਿਹੜੇ ਹੈਗੇ ਆ ਬਹੁਤ ਸਾਰੇ ਮੰਤਰੀ ਉੱਥੇ ਜਾਂਦੇ ਰਹਿੰਦੇ ਆ, ਔਰ ਇਜ਼ਰਾਈਲ ਦੇ ਨਾਲ ਸਾਡਾ ਡਿਫੈਂਸ ਕੋਆਪਰੇਸ਼ਨ ਮੈਕਸੀਮਮ ਵੱਧ ਰਿਹਾ, ਸੈਕਿੰਡ ਲਾਰਜੈਸਟ ਡਿਫੈਂਸ ਸਪਲਾਇਰ ਜਿਹੜਾ ਹੈਗਾ ਇਸ ਵੇਲੇ ਇਜ਼ਰਾਈਲ ਹੈ, ਔਰ ਜਿੰਨੀ ਇਹ ਕਿਹਾ ਜਾਂਦਾ ਹੈ ਕਿ ਕਸ਼ਮੀਰ ਦੇ ਵਿੱਚ ਜਿਹੜੀ ਬੀਜੇਪੀ ਗੌਰਮੈਂਟ ਨੀਤੀ ਅਪਣਾ ਰਹੀ ਹੈ ਉਹ ਤਕਰੀਬਨ ਉਹੀ ਹੈ ਜਿਹੜੀ ਵੈਸਟ ਬੈਂਕ ਗਾਜ਼ਾ ਦੇ ਵਿੱਚ ਇਜ਼ਰਾਈਲ ਅਪਣਾਉਂਦਾ ਹੈ,
उस तरह की मतलब उतों ही क्यू लैके या एडवाइस उतों लैती जाती है। और साड़ी जिहड़ी हैगी है मैक्सिमम स्मार्ट वैपन जिहड़े हैगे है वह इस वेले इजराइल तो आ रहे हैं, जिहड़ा मतलब बहुत ज़्यादा कोऑपरेशन चल रही है। एक नवां जिहड़ा नैक्सस एमर्ज हो गया वर्ल्ड सीन दे विच, दैट इज़ अमेरिका, इजराइल एंड इंडिया। ये जिहड़ा नैक्सस है ये एमर्ज होया आफ्टर द पोस्ट पोस्ट कोल्ड वॉर सिनेरियो दे विच। अगर आप देखिए तो इंडिया वास्ते अरब्स भी इंपॉर्टेंट है क्योंकि उत्थे साढ़े लखां लोग रहिंदे हैं जिहड़े कि रेमिटेंसिस बहुत ज़्यादा भेजते हैं, प्लस साडा ऑयल जिहड़ा हैगा उत्थों आउंदा है। दूसरे पासे इजराइल नाल साडी कोऑपरेशन टेक्नोलॉजी दी वध रही है, डिफेंस दी वध रही है, तां इस इंडिया वास्ते तां बड़ा ही जिहनूं कहिंदे आ बड़ी थिन लाइन हैगी है जिहदे उपर उहनूं वॉक करना पै रिहा है टू कीप ए बैलेंस बिटवीन द अरब्स एंड द इजराइल, जिथे तक इंडिया दी डिप्लोमेसी दा सवाल है। बेशक इंडिया जिहड़ा हैगा उह इजराइल नाल एक लंबे समय तक कोऑपरेशन नहीं की या उन्होंने रिकगनाइज नहीं किया बिकॉज ऑफ द प्रेशर फ्रॉम द इंडियंस, इंडियन पापूलेशन जी कि मुस्लिम पापूलेशन है, लेकिन हुण उहदी कोई परवाह जी है कोई सरकार नहीं करती। इस करके अगर आप अज की तरीक दे विच देखिए तो इंडिया जिहड़ा हैगा उह सैटलमेंट इन्नी ज़्यादा करवा दे उहदे पर तां मैं इन्ना विश्वास नहीं रखता। हाँ इन्ना जरूर है कि अमेरिका ते जिहड़ा सऊदी अरब और टर्की अगर ये अगे आन प्लस ईरान ईवन पाकिस्तान ये अगर ये कंट्री जिहड़े हैगे मुस्लिम वर्ल्ड दे विचों अगे आन, अमेरिका एक स्टेक होल्डर्स नूं बिठा के गलबात की जाए इनकलूडिंग पैलेस्टीनियंस एंड इजराइल टू द बेस्ट अवेलेबल ऑप्शन जिहड़ियां हैगियां, एक परमानेंट सेटलमेंट करके इत्थे एक लॉन्ग लास्टिंग पीस लिया जा सकता है। वाओ, लेकिन ओदे वास्ते जी ओदे वास्ते सब नु तैयार होना पड़ेगा, किसी नु कुछ छड़ना पड़ेगा, किसी नु कुछ लेना पड़ेगा। इट विल नॉट बी अ जीरो सम गेम, ता ओदे वास्ते सानू सारयां नु मिलके इन्हां सारयां नु मिलके बैठना पड़ेगा, ता ए हो सकदा है। अदरवाइज दिस विल कंटिन्यू एंड इट विल कंटिन्यू, इट हैज बीन गोइंग ऑन सिंस लॉन्ग, इट विल कंटिन्यू टू गो ऑन। My goodness, you know, once again, tusi sanu thoda ja hausla ta ditta, but jo stark realities hegiyan is region di te jo vak vak actors involved han unna di bhi tonu tusi sanu gal dassi, we appreciate that. Professor Muhammad Khalid, you know, jeeta karda tode naal eh sawal karde rahwa because there's so much jo is topic nu like discuss ho sakda. I mean, inna dunga topic hai, pata maadi ji surface scratch kiti hai, but in any case, really appreciate your time, जो तुसी साडे नाल जानकारी इनसाइट एक्सपर्टीज शेयर कीती है। इत्थे मैं माड़ा जिहा शाउट आउट तुहाडे स्टूडेंट्स नूं देना चाहुंदी हां जिन्हां दी क्लास अज तुहानूं अर्ली एंड करनी पई, सो जॉइन अस फॉर दिस इंटरव्यू, रियली अप्रीशिएट दैट, थैंक यू सो मच, बिग शाउट आउट टू योर स्टूडेंट्स, दे आर वेरी लकी। प्रोफेसर मोहम्मद खालिद, थैंक यू सो मच वंस अगेन सर, हैव अ गुड रेस्ट ऑफ योर डे, सत श्री अकाल, थैंक यू वेरी मच जी जी। एंड मैं व्यूअर्स नूं चाहुंदी हाँ ये प्रोग्राम दे विच आपां काफ़ी सारे टॉपिक्स डिस्कस किए, ऑफकोर्स ये डिवेलपिंग स्टोरी है, जिस तरह ये चीज़ वधदी है या होपफुली रिजॉल्व होंदी है, इहदी जानकारी ते अपडेट्स तुहानूं प्रोवाइड करदे रहांगे। इन द मीन टाइम साडे लई या साडे गैस लई अगर तुहाडे कोल कोई क्वेश्चंस कॉमेंट्स कंसर्नस तुसीं जरूर सानूं लिख सकदे हो info@justbroadcasting.com, ashmita@justbroadcasting.com। हुण मैनूं दिओ इजाज़त, सत श्री अकाल।